मानक भगतो वराग श्री गुरु ग्रंथ साहब उदो बंदो कर अनुराग एकांकार सतगुरु तेह प्रसाद सच होए वाहिगुरु जी की फतेह विघ्न विनाशन सोए। एम विचार रख दृष्ट मझारी मंद मंद होवै चलियो पिछारी। वाहिगुरु जी का खालसा वाहिगुरु जी की फतेह। साहिब सतगुरु श्री गुरु ग्रंथ साहिब पातशाह जियां दे पवित्र पावन हजूरी अंदर सवायमान हो रही गुरु की संगत आप संगत ने सतगुरां दी गुरबाणी दे रस भिन्ने कीर्तन शब्द सरवण किते मिलिया होया समा स्वास सफले बनाए। गुरु तेग बहादुर पातशाह जियां दे जीवन दी कथा आपां लड़ीवार सरवण कर रहे हाँ। पिछले दीवाने अंदर सरवण कीता है कि सतगुरु पातशाह जी अमृत वेले दा समा जान के इशनान करन वास्ते पातशाह जी जमुना दे किनारे गए। जदों महाराज इशनान करदे पै एक काजी ने सतगुरां नूं उत्थे देखिया। सतगुरां नूं देख के मन विच सोचदा है कि किते गुरु पातशाह भाजी ना जान दौड़ ना जान मैं लोकां नूं आवाज मार के इकट्ठे करदा अते सतगुरां नूं फड़ के फिर जेल विच बंद करांगे। सो दूजी विचार ये आई है कि मैं इन्हां दे उपर निगाह रखा इन्हां दे उपर ध्यान रखा ये की करदे ने। ये प्रसंग इतिहास आपां पिछे सरवण कीता जिवें अगे महाराज बख्शिश कर रहे ने आओ बड़ी भावना नाल सरवण करिए मिल के आखिए सतनाम श्री वाहिगुरु साहिब जी। एम विचार रख दृष्ट मझारी। सो गुरु तेग बहादुर पातशाह इशनान कर रहे ने जमुना दे विच। ये जिहड़ा काजी है ये महाराज दे वल वेखदा पिया कि सतगुरु की करदे ने। सो ये महाराज दे उपर अपनी निगाह ला के ध्यान ला के बैठा है सतगुरां दे वेखदा पिया भी महाराज की करदे हन। मंद मंद होवै चलियो पिछारी। जदों सतगुरां ने कीता इशनान ते महाराज इशनान करके जमुना विचों बाहर निकले कुछ समा बैठ के बंदगी कीती है पाठ कीता महाराज साहब जियां ने। फिर इत्थों महाराज जी फिर जेल विच जाण वास्ते कैदखाने विच जाण वास्ते चल पए। जदों महाराज जी कैदखाने नूं जांदे पै एक काजी भी हौली हौली मगर दबे दबे पैरी मेरा पता ना लगे कोई खड़ाक ना होवे कोई शोर ना होवे। ये भी इसे तरह महाराज दी पैर दबदा होया चलिया है। अरशनान सतगुर पुने आए। सतगुरु पातशाह महाराज जियां ने जमुना दे पानी दा इशनान कीता ते इशनान करन तों महाराज फिर उसे तरह वापस उसे कैद विच आ गए हन। कारागृह में जब प्रविशाए। जदों सतगुरु पातशाह जी उसे तरह चल के कैद खाने विच आ गए जिहड़ी कोठड़ी विच महाराज जियां नूं बंद कीता सी कैद विच उस कोठड़ी विच महाराज जा के बराज गए। जदों काजी ने वेख्या भी ये ते दौड़े नहीं ये भजे नहीं ये ते फिर उसे तरह ही आ गए ने जेल दे विच। इस तरह महाराज जी नूं बैठिया देख के देखत हट्यो मुलाना तहां। हुण मुलाने नूं पता लग गया भी ये जेल विच आ गए हुण भजनगे नहीं। ये सारा कुछ वेख के ये जिहड़ा मुला मुलाना है ना काजी ये मुड़ पिया पिछे नूं वापस चलिया है। इहदे विचार भई गत कहां ते उस वेले मन विच सोचदा भी ये की होया है। मन विच सोचदा है भी पता नहीं लग्या भी गए आपने जेल विचों बाहर इन्हां नूं कैद किया होया हुण बड़ा सोहना मौका सी भज जाण दा ये भजे नहीं आ के सगों जेल विच फिर आ के कैद हो गए ने। ये गल की होई है मन विच सोचदा भी समझ कोई नहीं आई भी ऐसा कौतक क्यों वापरिया है। चौकीदार मिले इन संग ते जिहड़े चौकीदार सन मन विच सोचदा हुण काजी नूं ये नहीं पता भी ये सब कुछ बिद आपे ही बनदी पई है। काजी सोचदा है महाराज ने चौकीदार खरीद लैणे चौंकी का दरवाजा खोल देंदे महाराज बाहर निकल देंदे।
ਜਦੋਂ ਬਾਹਰ ਨਿਕਲ ਜਾਂਦੇ ਸਤਿਗੁਰੂ ਜਾ ਕੇ ਘੁੰਮ ਕੇ ਫਿਰ ਕੇ ਫਿਰ ਇੱਥੇ ਆ ਜਾਂਦੇ ਅਤੇ ਚੌਂਕੀਦਾਰ ਮਹਾਰਾਜ ਜੀਆਂ ਨੂੰ ਅੰਦਰ ਬਿਠਾ ਕੇ ਫਿਰ ਜੰਦਰਾ ਲਾ ਦਿੰਦੇ। ਹੁਣ ਮਨ ਵਿੱਚ ਸੋਚਦਾ ਹੈ ਵੀ ਇਹ ਚੌਂਕੀਦਾਰ ਜਿਹੜੇ ਨੇ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਮਿਲ ਗਏ ਨੇ, ਭਾਵ ਕੇ ਵਿਗ ਗਏ ਨੇ, ਇਹਨਾਂ ਨੇ ਰਿਸ਼ਵਤ ਲੈ ਲਈ ਹੈ। ਮੋਚ ਦੇਤ ਬੰਧਨ ਸਰਵੰਗ, ਅਤੇ ਇਹ ਸਤਿਗੁਰਾਂ ਦੇ ਹੱਥ ਕੜੀਆਂ ਖੋਲ੍ਹ ਦਿੰਦੇ, ਜੇਲ੍ਹ ਦਾ ਜੰਦਰਾ ਖੋਲ੍ਹ ਦਿੰਦੇ, ਦਰਵਾਜ਼ਾ ਖੋਲ੍ਹ ਦਿੰਦੇ, ਇਹ ਸਤਿਗੁਰਾਂ ਦੇ ਕਹਿਣੇ ਮੁਤਾਬਕ ਚੱਲਦੇ ਹਨ। ਬਹੁਰ ਜਾਏ ਬੰਧਨ ਕੋ ਧਾਰੈ, ਜਦੋਂ ਮਹਾਰਾਜ ਇਸ਼ਨਾਨ ਕਰ ਲੈਂਦੇ ਅਤੇ ਫਿਰ ਉਸੇ ਤਰ੍ਹਾਂ ਜਾ ਕੇ ਉਹ ਜੇਲ੍ਹ ਦਾ ਦਰਵਾਜ਼ਾ ਬੰਦ ਕਰ ਦਿੰਦੇ, ਹੱਥ ਕੜੀਆਂ ਲਾ ਦਿੰਦੇ, ਜੰਦਰੇ ਲਾ ਦਿੰਦੇ, ਇਹ ਸਭ ਕੁਝ ਮਹਾਰਾਜ ਦੀ ਮਰਜ਼ੀ ਮੁਤਾਬਕ ਹੀ ਇਹ ਜਿੰਨੇ ਪਹਿਰੇਦਾਰ ਕਰਦੇ ਹਨ। ਮੱਜਨ ਕਰੈ ਸੁਣੈ ਨਿਰਵਾਰ, ਅਤੇ ਆਪ ਇਸ਼ਨਾਨ ਕਰਦੇ ਮਹਾਰਾਜ ਸਾਹਿਬ ਜੀ ਉਸ ਵੇਲੇ, ਅਤੇ ਇਹ ਜਿਹੜੇ ਚੌਂਕੀਦਾਰ ਨੇ ਬੰਧਨ ਲਾ ਦਿੰਦੇ, ਇਹ ਜੰਦਰੇ ਖੋਲ੍ਹ ਦਿੰਦੇ ਇਸ਼ਨਾਨ ਵਾਸਤੇ, ਇਸ਼ਨਾਨ ਤੋਂ ਬਾਅਦ ਵਿੱਚ ਫਿਰ ਜੰਦਰਾ ਲਾ ਕੇ ਬੰਦ ਕਰ ਦਿੰਦੇ। ਇਸ ਤਰ੍ਹਾਂ ਇਹ ਕਾਜੀ ਆਪਣੇ ਮਨ ਵਿੱਚ ਸੋਚਦਾ ਹੈ। ਦਰਬ ਦਿਓ ਹੋਏ ਗੋ ਸਮੁਦਾਇ, ਮਨ ਵਿੱਚ ਸੋਚਦਾ ਹੈ ਮਹਾਰਾਜ ਨੇ ਬਹੁਤਾ ਧਨ ਦਿੱਤਾ ਹੋਵੇਗਾ, ਹੁਣ ਇਹ ਚੌਂਕੀਦਾਰ ਖਰੀਦਣੇ, ਜੇਲ੍ਹ ਦੇ ਪਹਿਰੇਦਾਰ ਖਰੀਦਣੇ, ਉੱਥੋਂ ਦਾ ਕੋਤਵਾਲ ਖਰੀਦਣਾ ਕੋਈ ਨਿੱਕੀ ਗੱਲ ਥੋੜ੍ਹੀ ਹੈ। ਇਹ ਸੋਚਦਾ ਪਿਆ ਕਾਜੀ ਵੀ ਮਹਾਰਾਜ ਨੇ ਬਹੁਤੀ ਮਾਇਆ ਦਿੱਤੀ ਹੋਵੇਗੀ ਇਹਨਾਂ ਨੂੰ, ਤਾਂ ਇਹ ਸਿਪਾਹੀ ਖਰੀਦੇ ਗਏ ਨੇ, ਤਾਂ ਇਹ ਕੋਤਵਾਲ ਖਰੀਦਿਆ ਗਿਆ, ਇਹ ਤਾਂ ਮਹਾਰਾਜ ਨੂੰ ਆਜ਼ਾਦ ਕਰਦੇ ਹਨ। ਜਿਸ 'ਤੇ ਨਿਸਮ ਹੈ ਤੁੱਤ ਜਾਏ, ਤਾਂ ਹੀ ਮਹਾਰਾਜ ਰੋਜ਼ ਜਾਂਦੇ ਨਾ ਇੱਧਰ ਉੱਧਰ, ਜੇਲ੍ਹ ਵਿੱਚ ਬੰਦਾ ਬੰਦ ਹੋਵੇ ਤਾਂ ਕਿਵੇਂ ਬਾਹਰ ਨਿਕਲ ਸਕਦਾ। ਇਹ ਜੇਲ੍ਹ ਵਿੱਚੋਂ ਬਾਹਰ ਨਿਕਲੇ ਨੇ, ਇਹਦਾ ਮਤਲਬ ਹੈ ਵੀ ਮੇਰੇ ਸਿਪਾਹੀ ਜਿਹੜੇ ਨੇ ਨਾ ਉਹ ਵਿਕ ਚੁੱਕੇ ਹਨ। ਅੱਛੀ ਇਹ ਜਾਨੀ, ਪਰ ਇਹ ਗੱਲ ਕੋਈ ਚੰਗੀ ਨਹੀਂ ਹੈ। ਮਨ ਵਿੱਚ ਸੋਚਦਾ ਕਾਜੀ ਵੀ ਜਿਹੜੇ ਬੰਦੇ ਅੱਜ ਸਰਕਾਰ ਦੇ ਨਾਲ ਧੋਖਾ ਕਰਦੇ ਪਏ, ਸਰਕਾਰ ਦੇ ਕੋਲੋਂ ਤਨਖਾਹ ਲੈ ਕੇ, ਅਤੇ ਪੱਖ ਪੂਰ ਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀਆਂ ਦਾ, ਇਹ ਗੱਲ ਚੰਗੀ ਨਹੀਂ ਹੈ, ਇਹ ਗੱਲ ਠੀਕ ਨਹੀਂ ਹੈ। ਚਲਿਓ ਜਾਏਗਾ ਤੋ ਦੁੱਖ ਧਰੈ, ਅਤੇ ਜਦੋਂ ਪਤਾ ਲੱਗ ਜਾਏਗਾ, ਜਦੋਂ ਗੁਰੂ ਪਾਤਸ਼ਾਹ ਭੱਜ ਜਾਣਗੇ, ਫਿਰ ਇਹ ਜਿਹੜੀ ਰਿਸ਼ਵਤ ਲੈ ਕੇ ਗੁਰੂ ਨੂੰ ਕੱਢਦੇ ਨੇ ਨਾ ਜੇਲ੍ਹ 'ਚੋਂ ਬਾਹਰ, ਫਿਰ ਇਹਨਾਂ ਨੂੰ ਭਾਰੀ ਦੁੱਖ ਦਾ ਸਾਹਮਣਾ ਕਰਨਾ ਪਵੇਗਾ। ਕਾਜੀ ਸੋਚ ਰਿਹਾ ਹੈ ਹੁਣ ਤਾਂ ਸਿਪਾਹੀ ਲਾਲਚ ਦੇ ਵਿੱਚ ਨੇ, ਮਾਇਆ ਲੈ ਕੇ ਗੁਰੂ ਨੂੰ ਬਾਹਰ ਕੱਢ ਦਿੰਦੇ, ਪਰ ਜਿੱਦਣ ਗੁਰੂ ਭੱਜ ਗਏ ਉੱਦਣ ਇਹਨਾਂ ਕਾਜ਼ੀਆਂ ਨੂੰ ਦੇਣੇ ਦੇ ਲੈਣੇ ਪੈ ਜਾਣਗੇ, ਲੈਣੇ ਦੇ ਦੇਣੇ ਪੈ ਜਾਣਗੇ, ਉੱਦਣ ਘਾਟਾ ਪਵੇਗਾ, ਉੱਦਣ ਮਾਰ ਪਵੇਗੀ, ਇਸ ਤਰ੍ਹਾਂ ਸੋਚਦਾ ਹੈ। ਹੋਰ ਹੋਤ ਮੈਂ ਸ਼ਾਹ ਸੁਣਾਉ, ਅਤੇ ਹੁਣ ਅਗਲੀ ਵਿਚਾਰ ਕੀ ਹੈ, ਕਾਜ਼ੀ ਕਹਿੰਦਾ ਵੀ ਮੈਂ ਗੱਲ ਇੱਥੇ ਨਹੀਂ ਬੰਦ ਕਰਾਂਗਾ, ਜਦੋਂ ਦਿਨ ਚੜ੍ਹੇਗਾ ਮੈਂ ਔਰੰਗਜ਼ੇਬ ਨੂੰ ਜਾ ਕੇ ਦੱਸਾਂਗਾ, ਬਾਦਸ਼ਾਹ ਸਲਾਮਤ ਤੁਹਾਡੇ ਸਿਪਾਹੀ ਠੀਕ ਤਰ੍ਹਾਂ ਨੌਕਰੀ ਨਹੀਂ ਕਰਦੇ, ਇਹ ਰਾਤ ਨੂੰ ਬੰਦੇ ਨੂੰ ਕੱਢ ਦਿੰਦੇ, ਸਵੇਰੇ ਲਿਆ ਕੇ ਬੰਦ ਕਰ ਦਿੰਦੇ, ਇਹਨਾਂ ਦੀ ਸ਼ਿਕਾਇਤ ਜਾ ਕੇ ਮੈਂ ਔਰੰਗਜ਼ੇਬ ਦੇ ਕੋਲ ਕਰਾਂਗਾ। ਕਰਤਾ ਗੀਦ ਸੂਚਿਤ ਕਰਵਾਉਂ, ਬਾਦਸ਼ਾਹ ਨੂੰ ਤਗੀਦ ਕਰਕੇ ਪੱਕੀ ਕਰਕੇ ਉਹਨੂੰ ਹੁਸ਼ਿਆਰ ਕਰਾਂਗਾ, ਸਾਵਧਾਨ ਕਰਾਂਗਾ ਵੀ ਤੇਰੇ ਰਾਜ ਵਿੱਚ ਤੇਰੇ ਸਿਪਾਹੀ ਤੇਰੇ ਕੋਲੋਂ ਤਨਖਾਹ ਲੈ ਕੇ ਅਤੇ ਤੇਰੀ ਵਫਾਦਾਰੀ ਨਹੀਂ ਕਰਦੇ, ਤੇਰੀ ਡਿਊਟੀ ਤੇਰੀ ਨੌਕਰੀ ਨਹੀਂ ਕਰਦੇ, ਤੇਰੇ ਨਾਲ ਧੋਖਾ ਕਰਦੇ ਨੇ, ਰਾਤ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜੇਲ੍ਹ ਵਿੱਚੋਂ ਬਾਹਰ ਕੱਢ ਦਿੰਦੇ ਨੇ, ਸਵੇਰੇ ਉਹਨਾਂ ਨੂੰ ਲਿਆ ਕੇ ਅੰਦਰ ਤਾੜ ਦਿੰਦੇ, ਇਹ ਮੈਂ ਸਾਰੀ ਗੱਲ ਜਾ ਕੇ ਸਵੇਰੇ ਬਾਦਸ਼ਾਹ ਨੂੰ ਦੱਸਣੀ ਹੈ। ਚਿਤਵਤ ਚਿਤ ਵਿਖੇ ਮੁੱਲਾ ਨਾ, ਇਸ ਤਰ੍ਹਾਂ ਇਹ ਜਿਹੜਾ ਮੁੱਲਾ ਹੈ ਨਾ ਕਾਜੀ ਆਪਣੇ ਮਨ ਵਿੱਚ ਸੋਚਦਾ ਪਿਆ ਵੀ ਸਵੇਰੇ ਸਾਰੀ ਇਹ ਗੱਲ ਮੈਂ ਕਰਨੀ ਹੈ। ਬੈਠੇ ਮੈਜਦ ਭਏ ਬਿਹਾਨਾ, ਅਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਆਪਣੇ ਜਗ੍ਹਾ 'ਤੇ ਨੇ, ਪਰ ਇਹ ਜਿਹੜਾ ਕਾਜੀ ਹੈ ਇਹ ਆਪਣੀ ਥਾਂ 'ਤੇ ਮਸੀਤ ਵਿੱਚ ਜਿੱਥੇ ਇਹਦਾ ਟਿਕਾਣਾ ਸੀ ਬਹਿਣ ਦਾ ਉੱਥੇ ਜਾ ਕੇ ਬੈਠ ਗਿਆ ਹੈ। ਪਹਿਰ ਬਸਤਰ ਕੋ ਦੁਸ਼ਟ ਵਡੇਰਾ, ਕਹਿਣ ਲੱਗੇ ਵੀ ਦਿਨ ਚੜ੍ਹਿਆ, ਸੂਰਜ ਦਾ ਚੜ੍ਹਾਅ ਹੋਇਆ, ਜਦੋਂ ਥੋੜ੍ਹਾ ਜਿਹਾ ਸੂਰਜ ਚੜ੍ਹਿਆ ਨਾ ਦਿਨ ਦਾ ਸਵੇਰ ਵੇਲਾ ਹੀ ਹੈ, ਉਸ ਵੇਲੇ ਦੁਸ਼ਟ ਨੇ ਇਸ ਕਾਜੀ ਨੇ ਗਲ ਵਿੱਚ ਕੱਪੜੇ ਪਾਏ, ਕਿਉਂਕਿ ਜਦੋਂ ਨਮਾਜ਼ ਪੜ੍ਹਨੀ ਹੈ ਉਦੋਂ ਹੋਰ ਬਸਤਰ ਨੇ, ਜਦੋਂ ਔਰੰਗਜ਼ੇਬ ਦੀ ਕਚਹਿਰੀ ਵਿੱਚ ਜਾਣਾ ਸ਼ਾਹੀ ਕਾਜੀ ਹੈ ਉਦੋਂ ਹੋਰ ਕੱਪੜੇ ਨੇ, ਹੁਣ ਕਾਜੀ ਵਿੱਚ ਪੇਸ਼ੀ ਦੇਣ ਵਾਸਤੇ, ਸਤਿਗੁਰਾਂ ਦੀ ਸ਼ਿਕਾਇਤ ਲਾਉਣ ਵਾਸਤੇ, ਸਿਪਾਹੀਆਂ ਦੀ ਖਿਚਾਈ ਕਰਾਉਣ ਵਾਸਤੇ ਦੁਸ਼ਟ ਮਲਾਣੇ ਨੇ ਆਪਣੇ ਗਲ ਵਿੱਚ ਹੋਰ ਕੱਪੜੇ ਪਾਏ। ਗਮਨਿਓ ਸ਼ਾਹੋ ਨਿਕਟ ਤਿਸ ਬੇਰਾ, ਉਸ ਵੇਲੇ ਔਰੰਗਜ਼ੇਬ ਨੂੰ ਮਿਲਣ ਵਾਸਤੇ, ਕਿਉਂਕਿ ਸ਼ਾਹੀ ਕਾਜੀ ਹੈ ਔਰੰਗਜ਼ੇਬ ਨੂੰ ਜਦੋਂ ਮਰਜ਼ੀ ਮਿਲ ਸਕਦਾ, ਇਹਦੇ 'ਤੇ ਕੋਈ ਪਾਬੰਦੀ ਨਹੀਂ ਹੈ। ਵੱਡੇ ਵੱਡੇ ਵਜ਼ੀਰਾਂ ਨੂੰ ਰਾਜਿਆਂ ਨੂੰ ਟਾਈਮ ਲੈਣਾ ਪੈਂਦਾ, ਕਈ ਕਈ ਮਹੀਨੇ ਕਈ ਕਈ ਦਿਨ ਪਹਿਲਾਂ ਵੀ ਅਸੀਂ ਮਿਲਣਾ ਚਾਹੁੰਦੇ ਹਾਂ, ਅਤੇ ਬਾਦਸ਼ਾਹ ਫਿਰ ਉਸ ਵੇਲੇ ਟਾਈਮ ਦਿੰਦਾ ਮਰਜ਼ੀ ਦੇ ਨਾਲ ਕਿ ਠੀਕ ਤੁਸੀਂ ਮਿਲ ਸਕਦੇ ਹੋ, ਪਰ ਇਹ ਕਾਜੀ ਕੋਲ ਇੰਨੀ ਤਾਕਤ ਹੈ ਕਾਜੀ ਆਪਣੀ ਮਰਜ਼ੀ ਨਾਲ ਮਿਲ ਸਕਦਾ ਹੈ। ਜਦੋਂ ਅਗਲਾ ਦਿਨ ਚੜ੍ਹਿਆ ਕਾਜੀ ਮਿਲਣ ਵਾਸਤੇ ਪਹੁੰਚਾ ਹੈ। ਨਿਸਕੀ ਗਾਥਾ ਬੈਠ ਸੁਣਾਈ, ਅਤੇ ਬਾਦਸ਼ਾਹ ਔਰੰਗਜ਼ੇਬ ਨੂੰ ਉਹ ਰਾਤ ਦਾ ਸਾਰਾ ਇਤਿਹਾਸ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਕਿਵੇਂ ਨਿਕਲੇ, ਕਿਵੇਂ ਉਹਨਾਂ ਨੇ ਇਸ਼ਨਾਨ ਕੀਤਾ, ਕਿਵੇਂ ਇਸ਼ਨਾਨ ਕਰਕੇ ਜੇਲ੍ਹ ਵਿੱਚ ਆਏ,
ਕਿਵੇਂ ਸਿਪਾਹੀਆਂ ਨੇ ਜੰਦਰੇ ਖੋਲ੍ਹੇ, ਕਿਵੇਂ ਉਹਨਾਂ ਨੇ ਜੰਦਰੇ ਬੰਦ ਕੀਤੇ, ਇਹ ਸਾਰੀ ਗੱਲ ਜਿਹੜੀ ਹੈ ਕਾਜੀ ਨੇ ਬਾਦਸ਼ਾਹ ਨੂੰ ਦੱਸ ਦਿੱਤੀ ਹੈ। ਗੁਰ ਹਿੰਦੂ ਕੋ ਜੋ ਕੈਦ ਕਰ, ਕਹਿਣ ਲੱਗੇ ਵੀ ਜਿਸ ਗੁਰੂ ਹਿੰਦੂ ਗੁਰੂ ਨੂੰ ਸਿੱਖ ਗੁਰੂ ਨੂੰ ਤੁਸੀਂ ਕੈਦ ਕੀਤਾ ਹੋਇਆ ਹੈ, ਸੋ ਮੈਂ ਫਿਰ ਰਾਤ ਕੋ ਹੇਰਾ, ਕਾਜੀ ਕਹਿੰਦਾ ਵੀ ਰਾਤ ਮੈਂ ਆਪ ਉਹਨੂੰ ਫਿਰਦੇ ਵੇਖਿਆ। ਤੁਸੀਂ ਆਖਦੇ ਹੋ ਵੀ ਕੈਦ ਵਿੱਚ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ ਗੁਰੂ ਨੂੰ, ਪਰ ਗੁਰੂ ਨੂੰ ਤੇ ਰਾਤ ਮੈਂ ਆਪ ਬਾਹਰ ਤੁਰੇ ਫਿਰਦੇ ਹੋਏ ਵੇਖਿਆ ਹੈ। ਇੱਕ ਜਾਮ ਹੋਤੀ ਤਸਵੇਰਾ, ਕਹਿਣ ਲੱਗੇ ਵੀ ਉਸ ਵੇਲੇ ਰਾਤ ਇੱਕ ਪੈਰ ਰਹਿੰਦੀ ਸੀ, ਰਾਤ ਦਾ ਅਖੀਰਲਾ ਪੈਰ ਜਿਹੜਾ ਹੈ ਨਾ ਉਹ 3 ਵਜੇ ਤੋਂ ਲੈ ਕੇ 6 ਵਜੇ ਦਾ, 6 ਵਜੇ ਦਿਨ ਦਾ ਪੈਰ ਸ਼ੁਰੂ ਹੁੰਦਾ, ਸ਼ਾਮ ਨੂੰ 6 ਵਜੇ ਰਾਤ ਦਾ ਪਹਿਲਾ ਪੈਰ ਸ਼ੁਰੂ ਹੁੰਦਾ, ਅਤੇ ਰਾਤ ਦਾ ਅਖੀਰਲਾ ਪੈਰ 3 ਵਜੇ ਤੋਂ 6 ਵਜੇ ਦਾ, ਜਿਸ ਨੂੰ ਆਪਣਾ ਤੜਕੇ ਕਹਿ ਦਿੰਦੇ, ਅੰਮ੍ਰਿਤ ਵੇਲਾ ਕਹਿ ਦਿੰਦੇ। ਕਾਜੀ ਕਹਿੰਦਾ ਵੀ ਅੰਮ੍ਰਿਤ ਵੇਲੇ 3 ਵਜੇ ਮੈਂ ਗੁਰੂ ਨੂੰ ਬਾਹਰ ਬਾਜ਼ਾਰ ਦੇ ਵਿੱਚ ਗਲੀਆਂ ਦੇ ਵਿੱਚ ਤੁਰਦੇ ਹੋਏ ਵੇਖਿਆ ਹੈ। ਬੰਧਨ ਅੰਗ ਵੇਖੇ ਤਿਸ ਨਾਹੀ, ਸਤਿਗੁਰਾਂ ਦੇ ਹੱਥ ਵਿੱਚ ਹੱਥ ਕੜੀਆਂ ਨਹੀਂ ਸਨ, ਪੈਰਾਂ ਵਿੱਚ ਬੇੜੀਆਂ ਨਹੀਂ ਸਨ, ਕਿਸੇ ਤਰ੍ਹਾਂ ਦਾ ਬੰਧਨ ਨਹੀਂ ਸੀ, ਬਿਲਕੁਲ ਆਜ਼ਾਦ ਸਨ, ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਬੰਨਿਆ ਨਹੀਂ ਹੋਇਆ ਹੈ। ਕਰਤ ਗੁਸਲ ਜਨਮ ਜਮਨਾ, ਉਹਨਾਂ ਨੇ ਜਾ ਕੇ ਜਮਨਾ ਦੇ ਵਿੱਚ ਗੁਸਲ ਕਹੀਏ, ਇਸਨਾਨ ਫਾਰਸੀ ਦਾ ਸ਼ਬਦ ਹੈ ਜਿਸ ਨੂੰ ਆਪਾਂ ਕਹਿ ਦਿੰਦੇ ਗੁਸਲਖਾਨਾ, ਇਸ਼ਨਾਨ ਕਰਨ ਵਾਲੀ ਜਗ੍ਹਾ। ਕਹਿਣ ਲੱਗਾ ਵੀ ਮੈਂ ਆਪ ਵੇਖਿਆ ਮਹਾਰਾਜ ਨੂੰ ਜਮਨਾ ਦੇ ਵਿੱਚ ਇਸ਼ਨਾਨ ਕਰਦੇ, ਅੰਮ੍ਰਿਤ ਵੇਲੇ ਮੈਂ ਤੱਕਿਆ ਹੈ। ਮੈਂ ਦੇਖ ਗਮਨੇ ਤਿਸ ਪਾਛੇ, ਜਦੋਂ ਸਤਿਗੁਰਾਂ ਨੇ ਕੀਤਾ ਇਸ਼ਨਾਨ ਅਤੇ ਮਹਾਰਾਜ ਨਿਕਲੇ ਜਮਨਾ ਤੋਂ ਬਾਹਰ, ਅਤੇ ਕਾਜੀ ਕਹਿੰਦਾ ਮੈਂ ਮਹਾਰਾਜ ਦਾ ਪਿੱਛਾ ਕੀਤਾ ਵੀ ਇਹ ਕਿੱਧਰ ਨੂੰ ਜਾਂਦੇ ਕੀ ਕਰਦੇ, ਮਗਰ ਮਹਾਰਾਜ ਦੇ ਚੱਲ ਕੇ ਗਿਆ ਹਾਂ। ਪਰ ਮੱਜਨ ਮਨ ਭਾਵ ਤੇ ਆਛੇ, ਅਤੇ ਸਤਿਗੁਰਾਂ ਨੇ ਬੜੀ ਮੌਜ ਨਾਲ ਇਸ਼ਨਾਨ ਕੀਤਾ, ਅਤੇ ਇਸ਼ਨਾਨ ਕਰਨ ਤੋਂ ਬਾਅਦ ਵਿੱਚ ਕਾਰਾਗ੍ਰਹਿ ਪੁੰਜਾਏ ਪ੍ਰਵੇਸ਼, ਜਿਹੜੀ ਜੇਲ੍ਹ ਹੈ ਕੈਦਖਾਨਾ ਜਿੱਥੇ ਰੱਖਿਆ ਹੋਇਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਫਿਰ ਮਹਾਰਾਜ ਉੱਥੇ ਜਾ ਕੇ ਬੈਠ ਗਏ ਹਨ। ਮੈਂ ਹਟ ਆਏ ਬਿਲੋਕ ਅਸ਼ੇਸ਼ਾ, ਅਤੇ ਫਿਰ ਮੈਂ ਮੁੜ ਆਇਆ ਵੀ ਮਹਾਰਾਜ ਹੁਣ ਜੇਲ੍ਹ ਵਿੱਚ ਆ ਗਏ ਨੇ, ਹੁਣ ਇੱਥੋਂ ਨਹੀਂ ਭੱਜਣਗੇ। ਪਰ ਮੈਂ ਰਾਤ ਦੀ ਸਾਰੀ ਖਬਰ ਦੇਖੀ ਹੈ, ਉਹ ਤੜਕੇ ਨਿਕਲਦੇ ਨੇ ਆਪਣੀ ਮੌਜ ਦੇ ਨਾਲ ਇਸ਼ਨਾਨ ਕਰਦੇ, ਅਤੇ ਫਿਰ ਇੱਧਰ ਉੱਧਰ ਫਿਰਦੇ ਨੇ, ਇਹ ਸਾਰਾ ਕੁਝ ਮੈਂ ਅੱਖੀਂ ਦੇਖਿਆ ਜੋ ਮੈਂ ਤੁਹਾਨੂੰ ਦੱਸ ਦਿੱਤਾ ਹੈ। ਚੌਕੀਦਾਰਨ ਕੋ ਧਨ ਦੀਨ, ਕਿਉਂਕਿ ਸਤਿਗੁਰਾਂ ਨੇ ਚੌਕੀਦਾਰਾਂ ਨੂੰ ਸਿਪਾਹੀਆਂ ਨੂੰ ਰਿਸ਼ਵਤ ਦਿੱਤੀ ਹੋਈ ਹੈ। ਰਿਸ਼ਵਤ ਦਿੱਤੀ ਹੈ ਕਿ ਨਹੀਂ ਦਿੱਤੀ ਹੈ, ਕਾਜੀ ਕੋਲ ਸਬੂਤ ਤਾਂ ਕੋਈ ਨਹੀਂ ਹੈ, ਪਰ ਇਹ ਹੁਣ ਚੁਗਲੀ ਕਰਦਾ ਪਿਆ ਔਰੰਗਜ਼ੇਬ ਦੇ ਕੋਲ ਵੀ ਸਤਿਗੁਰਾਂ ਨੇ ਤੇਰੇ ਸਿਪਾਹੀ ਖਰੀਦ ਲਏ ਨੇ, ਚੌਕੀਦਾਰ ਖਰੀਦੇ ਹੋਏ, ਧਨ ਦੇ ਕੇ ਆਪਣੇ ਵਸ ਵਿੱਚ ਕੀਤੇ ਹਨ। ਜਿਨੋਂ ਸੁੱਚੇ ਤੀ ਨਾਹ ਨਕੀਨ, ਇਸ ਕਰਕੇ ਤੇਰੇ ਸਿਪਾਹੀ ਬਿਲਕੁਲ ਸਾਵਧਾਨੀ ਨਹੀਂ ਵਰਤਦੇ, ਸਤਿਗੁਰਾਂ ਦੇ ਉੱਪਰ ਕੋਈ ਪਹਿਰਾ ਨਹੀਂ ਰੱਖਦੇ, ਕੋਈ ਧਿਆਨ ਨਹੀਂ ਰੱਖਦੇ ਹਨ। ਨਿਕਸ ਜਾਏਗੋ ਇੱਕ ਦਿਨ ਮਾਹੀ, ਇੱਕ ਦਿਨ ਐਸਾ ਆਵੇਗਾ ਕਿ ਇਸ਼ਨਾਨ ਕਰਨ ਗਏ ਬਾਅਦ ਵਿੱਚ ਮੁੜ ਕੇ ਹੀ ਨਹੀਂ ਆਉਣਗੇ। ਹੁਣ ਸਿਪਾਹੀ ਭੇਜ ਤਾਂ ਦਿੰਦੇ ਨਾ ਰੋਜ਼ ਮਹਾਰਾਜ ਨੂੰ ਵੀ ਚਲੋ ਇਸ਼ਨਾਨ ਕਰ ਆਓ, ਪਰ ਇੱਕ ਦਿਨ ਐਸਾ ਆਵੇਗਾ ਇਹ ਇਸ਼ਨਾਨ ਕਰਨ ਜਾਣਗੇ ਮੁੜ ਕੇ ਹੀ ਨਹੀਂ ਆਉਣਗੇ, ਇਹਨਾਂ ਨੇ ਭੱਜ ਜਾਣਾ ਹੈ। ਇਸ ਵਿਦਰਾਖੀ ਕਰੇ ਜੇ ਨਾਹੀਂ, ਅਤੇ ਜੇ ਇਸ ਤਰ੍ਹਾਂ ਰੱਖਿਆ ਨਾ, ਤਕੜਾਈ ਨਾ ਕੀਤੀ, ਇਸੇ ਤਰ੍ਹਾਂ ਹੀ ਰੱਖਿਆ ਵੀ ਚਲੋ ਕੋਈ ਗੱਲ ਨਹੀਂ, ਆਪਣੀ ਮੌਜ ਦੇ ਨਾਲ ਆਪੇ ਜਾਣ ਆਪੇ ਆ ਜਾਣ, ਜੇ ਇਸ ਤਰ੍ਹਾਂ ਕਰਾਂਗੇ ਤਾਂ ਫਿਰ ਗੁਰੂ ਸਾਡੇ ਕੋਲੋਂ ਰੱਖੇ ਨਹੀਂ ਜਾਣੇ, ਇਹਨਾਂ ਨੇ ਭੱਜ ਜਾਣਾ ਹੈ। ਬਿਨ ਸੰਕਟ ਦੀਨੇ ਗੁਰ ਹਿੰਦੂ, ਤੁਸੀਂ ਗੁਰੂ ਨੂੰ ਸੰਕਟ ਦਿੱਤਾ ਹੀ ਕੋਈ ਨਹੀਂ ਹੈ, ਜਿੰਨਾ ਚਿਰ ਆਪਾਂ ਗੁਰੂ ਨੂੰ ਦੁੱਖ ਨਹੀਂ ਦਿੰਦੇ, ਗੁਰੂ ਦੇ ਉੱਪਰ ਤਸ਼ੱਦਦ ਨਹੀਂ ਕਰਦੇ, ਗੁਰੂ ਨੂੰ ਮੁਸੀਬਤ ਵਿੱਚ ਨਹੀਂ ਪਾਉਂਦੇ, ਉਹਨਾਂ ਚਿਰ ਗੱਲ ਬਣਨੀ ਨਹੀਂ ਹੈ। ਤੁਸੀਂ ਤਾਂ ਗੁਰੂ ਨੂੰ ਯਾਦ ਰੱਖਿਆ ਹੋਇਆ, ਮੌਜ ਨਾਲ ਗੁਰੂ ਬਾਹਰ ਨਿਕਲਦਾ, ਮੌਜ ਨਾਲ ਗੁਰੂ ਇਸ਼ਨਾਨ ਕਰਦਾ, ਫਿਰ ਮੌਜ ਨਾਲ ਆ ਕੇ ਬੈਠ ਜਾਂਦਾ, ਜਿੰਨਾ ਚਿਰ ਗੁਰੂ ਨੂੰ ਆਪਾਂ ਸੰਕਟ ਨਹੀਂ ਦਿੰਦੇ। ਹਾਂ, ਧਾਰੇ ਗੋ ਸ਼ਰਾ ਬਿਲੰਦੂ, ਇਹ ਕਦੇ ਸ਼ਰ੍ਹਾਂ ਵਿੱਚ ਨਹੀਂ ਆਵੇਗਾ, ਕਦੇ ਮੁਸਲਮਾਨ ਬਣਨ ਵਾਸਤੇ ਇਹਨੇ ਮੰਨਣਾ ਨਹੀਂ, ਉਦੋਂ ਮੰਨੇਗਾ ਜਦੋਂ ਅਸੀਂ ਇਸ ਨੂੰ ਤਸੀਹੇ ਦੇਵਾਂਗੇ। ਅਤਿਸ਼ੈ ਦੁਖੀ ਹੋਏ ਬਿਨ ਵਸਤੇ, ਇਸ ਕਰਕੇ ਸਤਿਗੁਰਾਂ ਨੂੰ ਵੱਧ ਤੋਂ ਵੱਧ ਦੁਖੀ ਕਰੋ ਜਿੰਨਾ ਕਰ ਸਕਦੇ ਹੋ। ਔਰੰਗਜ਼ੇਬ ਨੂੰ ਕਾਜੀ ਕਹਿ ਰਿਹਾ, ਧਰਮ ਦਾ ਇੱਕ ਨੁਮਿੰਦਾ ਕਹਿ ਰਿਹਾ, ਹੈ ਬਾਦਸ਼ਾਹ ਸਲਾਮਤ, ਧਰਮ ਗੁਰੂ ਨੂੰ ਵੱਧ ਤੋਂ ਵੱਧ ਦੁਖੀ ਕਰੋ, ਸੰਕਟ ਦਿਓ, ਦੁੱਖ ਦਿਓ, ਜੇ ਇਹਨਾਂ ਨੂੰ ਆਪਣੀ ਬਾਤ ਮਨਾਉਣੀ ਹੈ। ਇਹ ਪਰੇਸ਼ਰਾ ਕੇ ਰਸਤੇ, ਕਿ ਜਦੋਂ ਅਸੀਂ ਸੰਕਟ ਦੇਵਾਂਗੇ ਨਾ, ਅਤੇ ਫਿਰ ਲਾਚਾਰ ਹੋ ਕੇ, ਜਦੋਂ ਗੁਰੂ ਦਾ ਵਸ ਕੋਈ ਨਹੀਂ ਚੱਲੇਗਾ, ਫਿਰ ਸਾਡੀ ਸ਼ਰ੍ਹਾਂ ਵਿੱਚ ਆਉਣਗੇ, ਫਿਰ ਇਹਨਾਂ ਨੇ ਸਾਡੇ ਧਰਮ ਨੂੰ ਮੰਨਣਾ ਹੈ। ਸੁਣ ਨੌਰੰਗ ਬਿਸਮਿਓ ਮਤ ਮੰਨ, ਇਹ ਮੰਦੀ ਮਤ ਵਾਲਾ ਔਰੰਗਜ਼ੇਬ ਸੁਣ ਕੇ ਨਾ ਕਾਜੀ ਕੋਲੋਂ ਬੜਾ ਹੈਰਾਨ ਹੋਇਆ। ਹੁਣ ਔਰੰਗਜ਼ੇਬ ਨੂੰ ਪਤਾ ਵੀ ਕਾਜੀ ਵੀ ਝੂਠ 'ਤੇ ਨਹੀਂ ਬੋਲਦਾ ਹੋਵੇਗਾ, ਸੱਚ 'ਤੇ ਹੋਵੇਗਾ ਜੋ ਇਹ ਕਹਿੰਦਾ ਪਿਆ, ਪਰ ਇਹ ਮਹਾਰਾਜ ਬਾਹਰ ਕਿਵੇਂ ਨਿਕਲ ਗਿਆ, ਮੇਰੇ ਸਿਪਾਹੀਆਂ ਨੇ ਛੱਡ ਕਿਵੇਂ ਦਿੱਤੇ, ਇਹ ਗੱਲ ਸੁਣ ਕੇ ਬੜਾ ਹੈਰਾਨ। ਚੌਕੀਦਾਰ ਬੁਲਾਏ ਬ੍ਰਿੰਦ, ਉਸ ਵੇਲੇ ਸਾਰੇ ਚੌਕੀਦਾਰ ਬੁਲਾ ਲਏ, ਜਿੰਨੇ ਜੇਲ੍ਹ ਦੇ ਅੰਦਰ ਪਹਿਰਾ ਦੇਣ ਵਾਲੇ, ਬਾਹਰ ਪਹਿਰਾ ਦੇਣ ਵਾਲੇ, ਸੱਜੇ ਖੱਬੇ ਅੱਗੇ ਪਿੱਛੇ ਜਿੰਨੇ ਸਨ ਸਾਰੇ ਬੁਲਾ ਲਏ। ਕਹਿਣ ਲੱਗਾ ਲਿਆਓ ਜਿੰਨੇ ਸਿਪਾਹੀ ਪਹਿਰਾ ਦਿੰਦੇ ਪਏ ਕੈਦਖਾਨੇ ਦਾ,
ਮੈਂ ਖੁਦ ਉਹਨਾਂ ਕੋਲੋਂ ਪੁੱਛਦਾ ਵੀ ਇਹ ਕੀ ਕੀਤਾ ਹੈ। ਕਹਿਤ ਪਏ ਕਿਆ ਕਹੇ ਮੁਲਾਨਾ। ਉਸ ਵੇਲੇ ਆ ਗਏ ਉਹ ਜਿਹੜੇ ਸਿਪਾਹੀ ਸਨ ਪਹਿਰੇਦਾਰ ਸਾਰੇ ਆ ਕੇ ਖੜ ਗਏ। ਔਰੰਗਜ਼ੇਬ ਨੇ ਆਖਿਆ ਕਹਿਣ ਲੱਗਾ ਉਹ ਸਿਪਾਹੀਓ ਆ ਦੇਖੋ ਮੁਲਾਣਾ ਕੀ ਕਹਿੰਦਾ ਕਾਜੀ ਕੀ ਆਖਦਾ ਹੈ। ਕਿਉਂ ਨਾ ਰਹੇ ਤੋ ਹੋਵੇ ਕੈ ਸਾਵਧਾਨ। ਤੁਹਾਨੂੰ ਆਖਿਆ ਵੀ ਤੁਸੀਂ ਸਾਵਧਾਨ ਰਹਿਣਾ, ਗੁਰੂ ਦੇ ਪਹਿਰੇ ਦੇ ਅੱਗੇ ਹਥਿਆਰ ਫੜ ਕੇ ਬੈਠਣਾ ਹੈ, ਆਪਣੀਆਂ ਅੱਖਾਂ ਤੱਕ ਵੀ ਬੰਦ ਨਹੀਂ ਕਰਨੀਆਂ, ਇੰਨੀ ਨਿਗਾਹ ਰੱਖੋ ਬਾਜ ਵਾਂਗ। ਪਰ ਤੁਸੀਂ ਮੇਰੀ ਇੱਕ ਵਾਰੀ ਵੀ ਨਹੀਂ ਮੰਨੀ, ਤੁਸੀਂ ਗੁਰੂ ਨੂੰ ਢਿੱਲੇ ਪਹਿਰੇ ਵਿੱਚ ਰੱਖਦੇ ਹੋ, ਗੁਰੂ ਦੇ ਉੱਪਰ ਧਿਆਨ ਨਹੀਂ ਰੱਖਦੇ, ਗੁਰੂ ਦੇ ਉੱਪਰ ਪੂਰੀ ਨਿਗਾਹ ਨਹੀਂ ਰੱਖਦੇ ਹੋ। ਮੰਦਨ ਤਾਜ ਇਸ਼ਨਾਨ ਹਿਤ ਜਾਵੇ। ਸਤਿਗੁਰੂ ਆਪਣੀ ਮਰਜ਼ੀ ਨਾਲ ਜੇਲ੍ਹ ਵਿੱਚੋਂ ਬਾਹਰ ਨਿਕਲਦੇ, ਕੈਦਖਾਨੇ ਵਿੱਚੋਂ ਬਾਹਰ ਨਿਕਲਦੇ, ਜਮਨਾ 'ਤੇ ਇਸ਼ਨਾਨ ਕਰਦੇ ਹਨ। ਮਿਲੇ ਤਾਂ ਇਹ ਸੋ ਕਿਉਂ ਨਾ ਹਟਾਵੇ। ਅਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀਆਂ ਨੂੰ ਕਿਉਂ ਨਹੀਂ ਤੁਸੀਂ ਹਟਾਉਂਦੇ? ਮੈਨੂੰ ਲੱਗਦਾ ਵੀ ਤੁਸੀਂ ਮਿਲੇ ਹੋਏ ਹੋ, ਤੁਸੀਂ ਰਿਸ਼ਵਤ ਲੈ ਲਈ ਹੈ ਗੁਰੂ ਦੇ ਕੋਲੋਂ, ਮਹਾਰਾਜ ਨੇ ਤੁਹਾਨੂੰ ਮੋਟੀ ਮਾਇਆ ਦਿੱਤੀ ਹੈ, ਉਹ ਮਾਇਆ ਲੈ ਕੇ ਤੁਸੀਂ ਵਿਕ ਗਏ ਹੋ, ਤੁਸੀਂ ਗੁਰੂ ਨੂੰ ਹਟਾਉਂਦੇ ਨਹੀਂ ਹੋ। ਤਾਂ ਕਰ ਜੋਰ ਸਿਪਾਹੀ ਕਹੇ। ਉਹ ਜਿਹੜੇ ਸਿਪਾਹੀ ਸਨ ਜਦੋਂ ਉਹਨਾਂ ਨੇ ਵੇਖਿਆ ਵੀ ਔਰੰਗਜ਼ੇਬ ਤਾਂ ਬੜੇ ਗੁੱਸੇ ਵਿੱਚ, ਇਹ ਤਾਂ ਹੁਣੇ ਫਾਹੇ ਲਾ ਦੇਗਾ, ਸਾਨੂੰ ਸਜ਼ਾ ਦੇਵੇਗਾ, ਉਹਨਾਂ ਸਿਪਾਹੀਆਂ ਨੇ ਹੱਥ ਜੋੜ ਲਿਆ, ਕਹਿਣ ਲੱਗੇ ਵੀ ਬਾਦਸ਼ਾਹ ਸਲਾਮਤ ਸਾਡੀ ਫਰਿਆਦ ਸੁਣ, ਸਾਡੀ ਬੇਨਤੀ ਸੁਣ, ਸਾਡਾ ਤਰਲਾ ਸੁਣਨਾ ਕਰ। ਫਿਰ ਇੱਕ ਵਾਰ ਸੋ ਤਾਰੋ ਰਹੇ। ਕਹਿਣ ਲੱਗੇ ਵੀ ਦਰਵਾਜ਼ੇ ਬੰਦ ਹੀ ਰਹਿੰਦੇ ਨੇ, ਤੂੰ ਜਦੋਂ ਮਰਜ਼ੀ ਆ ਕੇ ਵੇਖ ਲਈ ਦਰਵਾਜ਼ਾ, ਅਸੀਂ ਥੋੜ੍ਹੀ ਖੋਲ੍ਹਦੇ, ਸਾਨੂੰ ਕਿਹੜਾ ਭੈ ਨਹੀਂ ਹੈ, ਸਾਨੂੰ ਕਿਹੜਾ ਡਰ ਨਹੀਂ ਹੈ। ਦਰਵਾਜ਼ੇ ਬੰਦ ਰਹਿੰਦੇ ਨੇ, ਜੰਦਰੇ ਲੱਗੇ ਰਹਿੰਦੇ ਨੇ, ਨਾ ਅਸੀਂ ਕਦੇ ਜੰਦਰਾ ਖੋਲ੍ਹਿਆ, ਨਾ ਕਦੇ ਦਰਵਾਜ਼ਾ ਖੋਲ੍ਹਿਆ ਹੈ। ਸਾਯੁੱਧ ਠਾਂਡੇ ਦੁਆਰ ਅਗਾਰੀ। ਅਸੀਂ ਸਾਰੇ ਸ਼ਸਤਰਾਂ ਦੇ ਸਮੇਤ ਹੱਥ ਵਿੱਚ ਬਰਸ਼ੇ ਫੜ ਕੇ, ਹੱਥ ਵਿੱਚ ਤਲਵਾਰਾਂ ਫੜ ਕੇ, ਢਾਲਾਂ ਫੜ ਕੇ, ਸਾਵਧਾਨ ਹੋ ਕੇ, ਬਿਲਕੁਲ ਵੀ ਮੰਨ ਲਓ ਹੁਣੇ ਹੀ ਜੰਗ ਲੱਗ ਚੱਲਿਆ, ਐਸੀ ਤਕੜਾਈ ਵਿੱਚ, ਐਸੀ ਤਿਆਰੀ ਵਿੱਚ ਅਸੀਂ ਮਹਾਰਾਜ ਦੇ ਸਾਹਮਣੇ ਖੜ੍ਹਦੇ। ਤਕੜਾਈ ਨਿਸ ਦਿਨ ਕਰ ਭਾਰੀ। ਦਿਨੇ ਰਾਤ ਅਸੀਂ ਤਕੜਾਈ ਕੀਤੀ ਹੋਈ ਹੈ, ਸਾਡੀਆਂ ਤਾਂ ਲੱਤਾਂ ਸੁੱਜ ਗਈਆਂ ਖੜ ਖੜ ਕੇ, ਪੈਰ ਸੁੱਜ ਗਏ ਨੇ, ਅਸੀਂ ਤਾਂ ਇੱਕ ਮਿੰਟ ਵੀ ਬੈਠਣਾ ਪਸੰਦ ਨਹੀਂ ਕਰਦੇ, ਆਪਣੀ ਡਿਊਟੀ ਨੂੰ ਪੂਰੀ ਮੁਸ਼ਤੈਦੀ ਦੇ ਨਾਲ ਕਰਦੇ ਪਏ, ਬੜੀ ਸਾਵਧਾਨੀ ਨਾਲ ਕਰਦੇ। ਹਾਂ ਬਿਨਿੰਦਰਾ ਤੇ ਦੇਖਤ ਭਲੇ। ਅਸੀਂ ਤਾਂ ਕਦੇ ਸੁੱਤੇ ਵੀ ਨਹੀਂ, ਬਾਦਸ਼ਾਹ ਵੇਖ ਸਾਡੀਆਂ ਤਾਂ ਅੱਖਾਂ ਸੁੱਜ ਗਈਆਂ, ਜਾਗ ਜਾਗ ਕੇ, ਸਾਨੂੰ ਤਾਂ ਨੀਂਦਰ ਆਉਂਦੀ ਹੈ ਅਤੇ ਅਸੀਂ ਉੱਠ ਕੇ ਖੜ੍ਹੇ ਹੋ ਜਾਂਦੇ ਜਾਂ ਫਿਰ ਗੇੜਾ ਕੱਢਣ ਲੱਗ ਪੈਂਦੇ, ਅਸੀਂ ਤਾਂ ਕਦੇ ਸੁੱਤੇ ਤੱਕ ਨਹੀਂ, ਇੰਨੀ ਸਾਵਧਾਨੀ ਨਾਲ ਜਾਗ ਜਾ ਕੇ ਪਹਿਰਾ ਦਿੰਦੇ। ਹਾਂ ਇੱਕ ਹਟਾ ਦੂਸਰ ਕਰ ਖਲੇ। ਅਤੇ ਜੇ ਕਿਤੇ ਇੱਕ ਬੰਦਾ ਥੱਕ ਕੇ ਬਹਿ ਵੀ ਜਾਂਦਾ ਤਾਂ ਉਹਦੀ ਜਗ੍ਹਾ 'ਤੇ ਅਸੀਂ ਦੂਜਾ ਬੰਦਾ ਖੜ੍ਹਾ ਕਰਦੇ ਹਾਂ। ਹੁਣ ਸਿਪਾਹੀ ਆਪਣੀ ਥਾਂ 'ਤੇ ਸੱਚੇ ਨੇ, ਕਹਿਣ ਲੱਗੇ ਵੀ ਜੇ ਸਾਨੂੰ ਕਿਸੇ ਨੂੰ ਕੋਈ ਨਿੱਕਿਆ ਮੋਟਾ ਦੁੱਖ ਆ ਵੀ ਜਾਂਦਾ ਉਹਦੀ ਥਾਂ 'ਤੇ ਅਸੀਂ ਦੂਜੇ ਆਦਮੀ ਦਾ ਪ੍ਰਬੰਧ ਕਰਦੇ ਹਾਂ। ਜੇ ਅਜਮਤ ਕਰ ਗੁਰ ਚੱਲ ਜਾਵੇ। ਹੁਣ ਗੱਲ ਇਹ ਹੈ ਵੀ ਜੇ ਗੁਰੂ ਸ਼ਕਤੀ ਨਾਲ ਚਲੇ ਜਾਵੇ, ਸਿਪਾਹੀ ਆਪਣੀ ਜਗ੍ਹਾ 'ਤੇ ਠੀਕ ਨੇ, ਕਹਿਣ ਲੱਗੇ ਵੀ ਜੇ ਗੁਰੂ ਸ਼ਕਤੀ ਕਰਕੇ ਚਲੇ ਜਾਵੇ, ਕਰਾਮਾਤ ਕਰਕੇ ਚਲਾ ਜਾਂਦਾ ਹੈ, ਕਰ ਇਸ਼ਨਾਨ ਕਾਰਾਗ੍ਰਹਿ ਆਵੇ। ਅਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਇਸ਼ਨਾਨ ਕਰਕੇ ਕਾਰਾਗ੍ਰਹਿ ਜੇਲ੍ਹ ਵਿੱਚ ਫਿਰ ਮੁੜ ਆਉਣ, ਫਿਰ ਕੈਦਖਾਨੇ ਵਿੱਚ ਆ ਜਾਣ, ਅਤੇ ਫਿਰ ਕੀਤਾ ਵੀ ਕੀ ਜਾ ਸਕਦਾ। ਹੁਣ ਕਰਾਮਾਤ ਦੇ ਅੱਗੇ ਸਾਡਾ ਜ਼ੋਰ ਥੋੜ੍ਹੀ ਹੈ, ਅਸੀਂ ਕਰਾਮਾਤ ਦੇ ਅੱਗੇ ਜ਼ੋਰ ਨਹੀਂ ਅਪਣਾ ਸਕਦੇ। ਜੇ ਸਤਿਗੁਰੂ ਪਾਤਸ਼ਾਹ ਸ਼ਕਤੀ ਨਾਲ ਚਲੇ ਜਾਂਦੇ ਤਾਂ ਫਿਰ ਅਸੀਂ ਕੀ ਕਰਨਾ ਕਰੀਏ। ਹਾਂ ਦੋਸ਼ ਤਾਂ ਹਮਰੇ ਮਾਹੀ। ਸਾਡੇ ਵਿੱਚ ਕੀ ਦੋਸ਼ ਹੈ, ਸਾਡੇ ਵਿੱਚ ਕੀ ਅਵਗਣ ਹੈ, ਅਸੀਂ ਨਹੀਂ ਮਹਾਰਾਜ ਨੂੰ ਬਾਹਰ ਕੱਢਦੇ, ਅਸੀਂ ਤਾਂ ਉਹਨਾਂ ਨੂੰ ਹਰ ਵੇਲੇ ਨਿਗਾਹ ਦੇ ਵਿੱਚ ਰੱਖਦੇ, ਧਿਆਨ ਵਿੱਚ ਰੱਖਦੇ, ਇਹਦੇ ਵਿੱਚ ਸਾਡਾ ਕੋਈ ਦੋਸ਼ ਨਹੀਂ ਹੈ। ਨੇਤਰਨ ਤੇ ਨਾ ਬਲੇ ਕਿਉਂ ਜਾਹੀ। ਅਤੇ ਨਾ ਅਸੀਂ ਕਦੇ ਵੇਖਿਆ, ਕਾਜੀ ਤੁਹਾਨੂੰ ਕਹਿੰਦਾ ਵੀ ਮਹਾਰਾਜ ਨੂੰ ਜਾਂਦੇ ਵੇਖਿਆ, ਪਰ ਅਸੀਂ ਤਾਂ ਕਦੇ ਨਹੀਂ ਵੇਖਿਆ, ਅਸੀਂ ਤਾਂ ਪਹਿਰੇ 'ਤੇ ਖਲੋਤੇ ਰਹਿੰਦੇ ਹਾਂ, ਸਾਡੀ ਹਰ ਵੇਲੇ ਨਿਗਾਹ ਗੁਰੂ 'ਤੇ ਰਹਿੰਦੀ ਹੈ, ਅਸੀਂ ਤਾਂ ਕਦੇ ਨਹੀਂ ਮਹਾਰਾਜ ਨੂੰ ਜੇਲ੍ਹ ਤੋਂ ਬਾਹਰ ਜਾਂਦੇ ਵੇਖਿਆ। ਇਹ ਸਿਪਾਹੀ ਜਿਹੜੇ ਕੈਦਖਾਨੇ ਦੇ ਉਹ ਆਖਦੇ ਹਨ, ਪ੍ਰਥਮ ਆਪਣੇ ਨਿਰਣੇ ਕੀ। ਇਹ ਤਾਂ ਸਾਰਿਆਂ ਤੋਂ ਪਹਿਲਾਂ ਤੁਸੀਂ ਨਿਰਣਾ ਕੀਤਾ ਹੈ ਬਾਦਸ਼ਾਹ ਸਲਾਮਤ, ਤੁਸੀਂ ਕੁਝ ਦਿਨ ਪਹਿਲਾਂ ਵੀ ਤਾਂ ਇਹ ਨਿਰਣਾ ਕੀਤਾ ਸੀ ਨਾ ਵੀ ਮਹਾਰਾਜ ਦਾ ਇੱਕ ਸਰੂਪ ਜੇਲ੍ਹ ਵਿੱਚ ਹੈ ਅਤੇ ਦੂਜਾ ਸਰੂਪ ਸਿੱਖ ਦੇ ਘਰੇ ਭੋਜਨ ਛਕਦਾ ਪਿਆ, ਇਹ ਤੁਸੀਂ ਆਪ ਪਹਿਲਾਂ ਨਿਰਣਾ ਕਰਕੇ ਵੇਖਿਆ ਹੈ। ਘਰ ਸਿੱਖਿਆ ਕੇ ਭੋਜਨ ਲੀਨ। ਅਤੇ ਸਤਿਗੁਰੂ ਪਾਤਸ਼ਾਹ ਜੀ ਇੱਕ ਪਾਸੇ ਤਾਂ ਇੱਕ ਸਰੂਪ ਲੈ ਕੇ ਜੇਲ੍ਹ ਵਿੱਚ ਬੈਠੇ, ਕੈਦਖਾਨੇ ਵਿੱਚ ਬੈਠੇ, ਇੱਕ ਸਰੂਪ ਲੈ ਕੇ ਸਿੱਖ ਦੇ ਘਰੇ ਪ੍ਰਸ਼ਾਦਾ ਛਕਦੇ, ਇਹ ਆਪਾਂ ਪਹਿਲਾਂ ਨਿਰਣਾ ਕਰਕੇ ਚੰਗੀ ਤਰ੍ਹਾਂ ਵੇਖਿਆ ਵੀ ਮਹਾਰਾਜ ਐਸੇ ਕੌਤਕ ਕਰਦੇ ਹਨ। ਸੁਣ ਮੁੱਲਾ ਕਹੇ ਅਜ਼ਮਤ ਕਹਾਂ। ਉਸ ਵੇਲੇ ਮੁਲਾਣੇ ਨੇ ਸੁਣਿਆ ਨਾ ਜਦੋਂ ਸਿਪਾਹੀਆਂ ਦਾ ਇਹ ਬਚਨ, ਅਤੇ ਮੁੱਲਾ ਬੋਲ ਪਿਆ ਕਾਜੀ, ਕਹਿਣ ਲੱਗਾ ਵੀ ਨਹੀਂ ਇਹ ਗੱਲ ਤਾਂ ਬਿਲਕੁਲ ਝੂਠ ਹੈ, ਕਿੱਥੇ ਹੈ ਕਰਾਮਾਤ, ਮਹਾਰਾਜ ਵਿੱਚ ਕੋਈ ਕਰਾਮਾਤ ਨਹੀਂ, ਮੈਂ ਇਸ ਗੱਲ ਨੂੰ ਮੰਨਦਾ ਨਹੀਂ ਹਾਂ। ਲੋਕਾਂ ਨੂੰ ਠੱਗਿਆ ਸਿਹਰ ਕਰਵਾ। ਇਹ ਤਾਂ ਜਾਦੂਗਰ ਹੈ, ਜਾਦੂ ਕਰਦਾ, ਲੋਕਾਂ ਨੂੰ ਠੱਗਦਾ ਪਿਆ, ਜੇ ਕਰਾਮਾਤ ਹੁੰਦੀ ਤਾਂ ਜੇਲ੍ਹ ਵਿੱਚ ਹੀ ਕਿਉਂ ਆਉਂਦਾ, ਇਹ ਤਾਂ ਕਰਾਮਾਤੀ ਨਹੀਂ ਹੈ, ਸ਼ਕਤੀਸ਼ਾਲੀ ਗੁਰੂ ਨਹੀਂ ਹੈ, ਇਹ ਗੁਰੂ ਤਾਂ ਜਾਦੂਗਰ ਹੈ। ਕਾਜੀ ਆਖਦਾ, ਸ਼ਾਹੀ ਕਾਜੀ ਔਰੰਗਜ਼ੇਬ ਦਾ, ਕਹਿਣ ਲੱਗਾ ਗੁਰੂ ਜਾਦੂਗਰ ਹੈ,
ਇਹ ਤੇ ਸਿਹਰ ਕਰਦਾ, ਸਿਹਰ ਨਾਮ ਹੈ ਜਾਦੂ ਦੇ ਤਮਾਸ਼ੇ ਦਾ, ਵੀ ਇਹ ਤੇ ਜਾਦੂ ਦਾ ਤਮਾਸ਼ਾ ਕਰਦਾ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾ ਹੈ, ਬਾਣੀ ਦਾ ਬਚਨ ਹੈ ਨਾ। ਕਹਿਣ ਲੱਗੇ ਵੀ ਇਹ ਜਿਹੜੀ ਦੁਨੀਆ ਹੈ ਨਾ, ਇਹ ਸਿਹਰ ਮੇਲਾ ਜਾਦੂਗਰੀ ਦਾ ਹੀ ਮੇਲਾ ਹੈ, ਹਕੀਕਤ ਨਹੀਂ ਹੈ। ਦਸਤਗੀਰੀ ਨਾ ਹੈ ਵੀ ਹਕੀਕਤ ਸੱਚ ਨਹੀਂ ਹੈ, ਝੂਠ ਹੈ। ਜਾਦੂਗਰ ਦਾ ਤਮਾਸ਼ਾ ਕੁਝ ਮਿੰਟਾਂ ਦਾ ਹੁੰਦਾ, ਫਿਰ ਖਤਮ ਹੋ ਜਾਂਦਾ। ਇਸੇ ਤਰ੍ਹਾਂ ਇਹ ਦੁਨੀਆ ਅਸਲੀਅਤ ਨਹੀਂ ਹੈ। ਇਸ ਤਰ੍ਹਾਂ ਇਹ ਕਾਜੀ ਕਹਿ ਰਿਹਾ, ਕਹਿਣ ਲੱਗਾ ਵੀ ਇਹ ਗੁਰੂ ਤਾਂ ਬਹੁਤ ਵੱਡਾ ਠੱਗ ਹੈ ਭਾਈ, ਅਤੇ ਇਹ ਬਹੁਤ ਵੱਡਾ ਜਾਦੂਗਰ ਹੈ, ਜਾਦੂ ਕਰਕੇ ਲੋਕਾਂ ਨੂੰ ਠੱਗਦਾ ਹੈ। ਬਿਰਮਾਵਦ ਕੁਛ ਕਰ ਦੇ ਖਰਾਬ ਹੈ, ਅਤੇ ਸਤਿਗੁਰੂ ਜੀ ਜਾਦੂ ਵਿਖਾ ਕੇ ਲੋਕਾਂ ਨੂੰ ਭਰਮਾ ਲੈਂਦੇ ਨੇ। ਕਾਜੀ ਕਹਿ ਰਿਹਾ ਔਰੰਗਜ਼ੇਬ ਨੂੰ ਔਰ ਸਿਪਾਹੀਆਂ ਨੂੰ, ਕਹਿਣ ਲੱਗਾ ਉਹ ਸਿਪਾਹੀਓ, ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਜਾਦੂਗਰ ਨੇ, ਜਾਦੂ ਕਰਕੇ ਲੋਕਾਂ ਨੂੰ ਭਰਮਾ ਲੈਂਦੇ ਹਨ। ਦਰਬ ਆਦਿ ਸਿੱਖ ਬ੍ਰਿੰਦ ਚੜਾਵੇ, ਤੇ ਸਿੱਖ ਮਹਾਰਾਜ ਦਾ ਜਾਦੂ ਵੇਖ ਕੇ ਤੇ ਬੜੀ ਬੜੀ ਮਾਇਆ ਉਹਨਾਂ ਦੇ ਅੱਗੇ ਚੜਾਉਂਦੇ ਹਨ। ਪਾਵੇ ਜਬੈ ਸਜਾਏ ਕਠੋਰ, ਪਰ ਇਹ ਜਾਦੂ ਤੇ ਬਾਹਰ ਹੀ ਚੱਲਦਾ ਲੋਕਾਂ ਦੇ ਵਿੱਚ, ਲੋਕੀ ਇਸ ਜਾਦੂ ਨੂੰ ਵੇਖਦੇ ਮੰਨਦੇ, ਪਰ ਜਦੋਂ ਹੁਣ ਸਾਡੀ ਕੈਦ ਵਿੱਚ ਗੁਰੂ ਸਜ਼ਾ ਪਾਵੇਗਾ ਨਾ, ਫਿਰ ਪਤਾ ਲੱਗੇਗਾ ਵੀ ਇਹ ਕਿੱਡੇ ਕੁ ਵੱਡੇ ਜਾਦੂਗਰ ਨੇ, ਕਿੱਡੀ ਕੁ ਇਹ ਤਾਕਤ ਰੱਖਦੇ ਨੇ। ਜਦੋਂ ਸਜ਼ਾ ਮਿਲੇਗੀ ਉਦੋਂ ਇਹਨਾਂ ਨੂੰ ਸਮਝ ਆਉਣੀ ਹੈ। ਓਏ ਨਿਰਾਸ਼ ਕੁਛ ਚੱਲੇ ਨਾ ਜ਼ੋਰ, ਅਤੇ ਜਦੋਂ ਸਤਿਗੁਰੂ ਨੂੰ ਸਜ਼ਾ ਮਿਲੇਗੀ ਫਿਰ ਇਹਨਾਂ ਦਾ ਕੋਈ ਜ਼ੋਰ ਨਹੀਂ ਚੱਲੇਗਾ, ਕੋਈ ਇਹਨਾਂ ਦੀ ਤਾਕਤ ਨਹੀਂ ਚੱਲੇਗੀ, ਕੋਈ ਇਹਨਾਂ ਨੂੰ ਉਸ ਵੇਲੇ ਬਚਾ ਨਹੀਂ ਸਕੇਗਾ। ਸੋ ਇਹ ਬਚਨ ਜਿਹੜੇ ਨੇ ਇਹ ਕਰਦਾ ਪਿਆ, ਕਹਿਣ ਲੱਗੇ ਵੀ ਗੁਰੂ ਪਾਤਸ਼ਾਹ ਦਾ ਫਿਰ ਜ਼ੋਰ ਨਹੀਂ ਚੱਲੇਗਾ, ਕੋਈ ਤਾਕਤ ਨਹੀਂ ਚੱਲੇਗੀ। ਜਦੋਂ ਇਹਨਾਂ ਨੂੰ ਜੇਲ੍ਹ ਵਿੱਚ ਪਾਵਾਂਗੇ ਉਸ ਵੇਲੇ ਜੇਲ੍ਹ ਵਿੱਚੋਂ ਇਹ ਭੱਜ ਨਹੀਂ ਸਕਣਗੇ। ਸ਼ਰ੍ਹਾਂ ਮੰਨ ਲਏ ਹੈ ਤਤਕਾਲ, ਅਤੇ ਫਿਰ ਇਹ ਸ਼ਰ੍ਹਾਂ ਮੰਨ ਲੈਣਗੇ, ਇਸਲਾਮ ਧਰਮ ਨੂੰ ਕਬੂਲ ਕਰਨਾ ਮੰਨ ਲੈਣਗੇ, ਪਰ ਮੰਨਣਗੇ ਉਸ ਵੇਲੇ ਜਦੋਂ ਅਸੀਂ ਇਹਨਾਂ ਨੂੰ ਕੈਦ ਵਿੱਚ ਦੁੱਖ ਦੇਵਾਂਗੇ। ਬਧਾ ਦੀਨ ਜਗ ਤਵੈ ਸੁਖਾਲਾ, ਅਤੇ ਫਿਰ ਜਦੋਂ ਇਹ ਸਾਡੇ ਧਰਮ ਵਿੱਚ ਆ ਜਾਣਗੇ ਫਿਰ ਧਰਮ ਵੱਧ ਜਾਏਗਾ। ਹੁਣ ਜੇ ਧਰਮ ਵਧਾਉਣਾ ਹੈ ਫਿਰ ਤਾਂ ਗੁਰੂ ਕਰਾਮਾਤੀ ਹੈ, ਫਿਰ ਤਾਂ ਗੁਰੂ ਦੇ ਕੋਲ ਤਾਕਤ ਹੈ, ਅਤੇ ਜਦੋਂ ਗੁਰੂ ਦੀ ਗੱਲ ਕਰਨੀ ਹੈ ਵਡਿਆਈ ਦੀ ਫਿਰ ਗੁਰੂ ਕੋਲ ਕੋਈ ਜਾਦੂ ਨਹੀਂ ਹੈ। ਇਹ ਕਾਜੀ ਦਾ ਮਤ ਹੈ, ਕਹਿੰਦਾ ਵੀ ਜਦੋਂ ਗੁਰੂ ਪਾਤਸ਼ਾਹ ਸਾਡੀ ਮਤ ਵਿੱਚ ਆ ਜਾਣਗੇ, ਇਸਲਾਮ ਕਬੂਲ ਕਰ ਲੈਣਗੇ, ਸਾਡਾ ਧਰਮ ਵੱਧ ਜਾਏਗਾ। ਇਸ ਵਾਸਤੇ ਅਸੀਂ ਗੁਰੂ ਨੂੰ ਵੱਧ ਤੋਂ ਵੱਧ ਸੰਕਟ ਅਤੇ ਦੁੱਖ ਦੇਣੇ ਹਨ। ਬਿਨਾਂ ਤਰਾਸ ਤੇ ਮਨ ਨਾ, ਇਹ ਬਿਨਾਂ ਡਰ ਦਿੱਤਿਆਂ ਬਿਨਾਂ ਦੁੱਖ ਦਿੱਤਿਆਂ ਗੁਰੂ ਨੇ ਮੰਨਣਾ ਹੀ ਕੋਈ ਨਹੀਂ। ਜੇ ਆਪਾਂ ਆਖੀਏ ਨਾ ਵੀ ਪੋਲੇ ਪੈਰੀ, ਵੀ ਗੁਰੂ ਨੂੰ ਆਖੀਏ ਕੁਝ ਨਾ ਸਾਰੀਆਂ ਸਹੂਲਤਾਂ ਦੇਈਏ ਅਤੇ ਗੁਰੂ ਇਸਲਾਮ ਕਬੂਲ ਕਰੇਗਾ, ਕਦੇ ਨਹੀਂ ਕਰਨਗੇ। ਇਸ ਕਰਕੇ ਜੇ ਇਹਨਾਂ ਨੂੰ ਇਸਲਾਮ ਦੇ ਵਿੱਚ ਲੈ ਕੇ ਆਉਣਾ, ਵੱਧ ਤੋਂ ਵੱਧ ਦੁੱਖ ਦਿਓ, ਸੰਕਟ ਦਿਓ, ਮੁਸੀਬਤ ਵਿੱਚ ਪਾਓ, ਜਿਵੇਂ ਜਿਵੇਂ ਇਹ ਦੁਖੀ ਹੋਣਗੇ ਉਵੇਂ ਉਵੇਂ ਇਸਲਾਮ ਧਰਮ ਨੂੰ ਮੰਨਣ ਵਾਸਤੇ ਮੰਨਣਾ ਕਰਨਗੇ। ਸਾਹਸ ਅਧਿਕ ਧਰਿਓ ਉਰਮਾ ਹੀ, ਸਤਿਗੁਰਾਂ ਨੇ ਇਸ ਵੇਲੇ ਤਾਂ ਬੜਾ ਸਾਹਸ ਬੜਾ ਹੱਠ ਧਾਰਿਆ ਹੋਇਆ, ਬੜਾ ਆਪਣੇ ਆਪ ਨੂੰ ਇਹਨਾਂ ਨੇ ਪੱਕਿਆਂ ਕੀਤਾ ਹੋਇਆ ਵੀ ਅਸੀਂ ਨਹੀਂ ਕਿਸੇ ਕੋਲੋਂ ਡਰਦੇ, ਅਸੀਂ ਮਰਜ਼ੀ ਦੇ ਮਾਲਕ ਹਾਂ। ਪਰ ਇਹ ਉਹਨਾਂ ਚਿਰ ਹੀ ਹੈ ਜਿੰਨਾ ਚਿਰ ਅਸੀਂ ਇਹਨਾਂ ਨੂੰ ਦੁੱਖ ਨਹੀਂ ਦਿੰਦੇ। ਹਾਂ ਮਿਹਰਬਾਨੀ ਆਪ ਕਰਨ 'ਤੇ, ਇਸ ਕਰਕੇ ਬਾਦਸ਼ਾਹ ਸਲਾਮਤ ਤੁਸੀਂ ਇਹਨਾਂ ਉੱਪਰ ਮਿਹਰਬਾਨੀ ਕਰਦੇ ਪਏ ਹੋ। ਇਹ ਜਿਹੜਾ ਕਾਜੀ ਹੈ ਨਾ, ਇਹ ਔਰੰਗਜ਼ੇਬ ਬਾਦਸ਼ਾਹ ਨੂੰ ਕਹਿ ਰਿਹਾ, ਕਹਿਣ ਲੱਗਾ ਔਰੰਗਜ਼ੇਬ ਤੂੰ ਗੁਰੂ ਦੇ ਉੱਪਰ ਬੜੀ ਜ਼ਿਆਦਾ ਮਿਹਰਬਾਨੀ ਕਰਦਾ ਪਿਆ, ਗੁਰੂ ਦੇ ਉੱਪਰ ਤਰਸ ਕਰਦਾ ਪਿਆ, ਗੁਰੂ ਨੂੰ ਸਜ਼ਾ ਨਹੀਂ ਦਿੰਦਾ, ਸੰਕਟ ਨਹੀਂ ਦਿੰਦਾ ਹੈ। ਵੱਡ ਮਰਾਤਬਾ ਦੇਨ ਕਹੰਤੇ, ਤੇ ਤੁਹਾਨੂੰ ਵੱਡਾ ਮਰਾਤਬਾ ਮਿਲਿਆ ਹੋਇਆ, ਵੱਡ ਮਰਾਤਬਾ ਦੀਨ ਕਹੰਤੇ, ਸੋ ਦੇਨ ਕਹੰਤੇ, ਵੱਡਾ ਮਰਾਤਬਾ ਤੁਹਾਨੂੰ ਮਿਲਿਆ ਹੋਇਆ ਅਤੇ ਉਹ ਤੁਸੀਂ ਗੁਰੂ ਪਾਤਸ਼ਾਹ ਨੂੰ ਦੇਣਾ ਚਾਹੁੰਦੇ ਹੋ। ਕੇਤਕ ਦਿਨ ਰੱਖੋ ਤਕੜਾਈ, ਸਤਿਗੁਰਾਂ ਦੇ ਉੱਪਰ ਤਕੜਾਈ ਰੱਖੋ, ਪੂਰੀ ਪੂਰੀ ਤਕੜਾਈ ਰੱਖੋ, ਹਰ ਵੇਲੇ ਪਹਿਰਾ ਰੱਖੋ, ਸਖਤੀ ਰੱਖੋ ਜਿੰਨੀ ਰੱਖ ਸਕਦੇ ਹੋ। ਜਦੋਂ ਮਹਾਰਾਜ 'ਤੇ ਸਖਤੀ ਰੱਖੋਗੇ, ਜਲਬਲ ਕਰੇ ਨਿਕਸ ਨਾ ਜਾਏ, ਸਤਿਗੁਰੂ ਛਲ ਕਰਕੇ ਕਿਤੇ ਭੱਜ ਨਾ ਜਾਣ, ਧੋਖਾ ਕਰਕੇ ਨਾ ਕਿਤੇ ਭੱਜ ਜਾਣ। ਪਹਿਲਾ ਕੰਮ ਹੈ ਧੋਖਾ ਕਰਕੇ ਭੱਜਣਗੇ, ਦੂਜਾ ਗੱਲ ਇਹ ਹੈ ਵੀ ਇਹ ਤਾਕਤ ਦੇ ਨਾਲ ਭੱਜਣਗੇ, ਦੋ ਚੀਜ਼ਾਂ ਅਪਣਾਉਣਗੇ ਜ਼ਰੂਰ ਜੇਲ੍ਹ ਵਿੱਚੋਂ ਛੁੱਟਣ ਵਾਸਤੇ, ਜਾਂ ਤਾਂ ਇਹ ਛਲ ਕਰਨਗੇ, ਜੇ ਛਲ ਕਾਮਯਾਬ ਨਹੀਂ ਹੋਇਆ ਫਿਰ ਇਹ ਬਲ ਕਰਨਗੇ, ਫਿਰ ਤਾਕਤ ਵਿਖਾਉਣਗੇ। ਦੋ ਕੰਮਾਂ ਵਿੱਚੋਂ ਇੱਕ ਕੰਮ ਕਰਕੇ ਗੁਰੂ ਨੇ ਭੱਜਣਾ, ਇਸ ਕਰਕੇ ਤਕੜੇ ਹੋ ਜਾਓ ਕਿ ਗੁਰੂ ਕਿਸੇ ਪਾਸੇ ਨਿਕਲ ਨਾ ਜਾਵੇ। ਸੁਣ ਕੇ ਸ਼ਾਹੋ ਕਹਿਓ ਤਿੰਨ ਸਾਲ, ਉਸ ਵੇਲੇ ਸੁਣ ਕੇ ਨਾ ਔਰੰਗਜ਼ੇਬ ਨੇ ਕਾਜੀ ਦੇ ਕੋਲੋਂ ਸਾਰੀ ਗੱਲ ਸੁਣ ਕੇ ਫਿਰ ਔਰੰਗਜ਼ੇਬ ਕਹਿਣ ਲੱਗਾ ਹੈ, ਹੰਡੇ ਰਹੋ ਸ਼ਸਤਰ ਗਹਿ ਹਾਂ, ਕਹਿਣ ਲੱਗਾ ਉਹ ਸਿਪਾਹੀਓ ਤੁਹਾਨੂੰ ਮੇਰਾ ਹੁਕਮ ਇਹ ਹੈ ਵੀ ਤੁਸੀਂ ਸ਼ਸਤਰ ਫੜ ਕੇ ਦਿਨੇ ਰਾਤ ਖਲੋਤੇ ਹੀ ਰਹਿਣਾ, ਤਕੜੇ ਹੋ ਕੇ ਕਦੇ ਵੀ ਢਿੱਲਾ ਪੈਰਾ ਨਹੀਂ ਵਰਤਾਉਣਾ, ਕਦੇ ਵੀ ਗੁਰੂ ਨੂੰ ਛੱਡਣਾ ਨਹੀਂ ਹੈ, ਬੜੀ ਸਾਵਧਾਨੀ ਦੇ ਨਾਲ ਮਹਾਰਾਜ ਦੇ ਕੋਲ ਖੜਨਾ ਹੈ। ਦੇਖਤ ਰਹੋ ਨਾਲ ਕਰੀਏ, ਸਤਿਗੁਰਾਂ ਨੂੰ ਹਰ ਵੇਲੇ ਆਪਣੀ ਨਿਗਾਹ ਦੇ ਵਿੱਚ ਰੱਖੋ, ਧਿਆਨ ਦੇ ਵਿੱਚ,
ਕਦੇ ਆਲਸ ਨਹੀਂ ਕਰਨਾ। ਇਹ ਨਾ ਵੀ ਨੀਂਦ ਆਵੇ ਤੁਸੀਂ ਸੌਂ ਜਾਓ, ਸੌਣਾ ਬਿਲਕੁਲ ਨਹੀਂ ਹੈ। ਆਪਣੀ ਡਿਊਟੀ ਵੰਡ ਲਵੋ, ਸਾਰੇ ਜਾਣੇ ਦੋ ਦੋ ਘੰਟੇ ਚਾਰ ਚਾਰ ਘੰਟੇ ਪੂਰੀ ਤਕੜਾਈ ਦੇ ਨਾਲ ਡਿਊਟੀ ਦਿਓ, ਮਹਾਰਾਜ ਦੇ ਉੱਪਰ ਵੇਖਦੇ ਰਹੋ ਵੀ ਕਿਸੇ ਪਾਸੇ ਭੱਜ ਨਾ ਜਾਣਾ ਕਰਨਾ, ਡਿੱਗ ਜਾਏ ਨਾ ਸਕਲ ਨਿਵਰੀਏ। ਅਤੇ ਸਤਿਗੁਰਾਂ ਦੇ ਕੋਲ ਇੱਕ ਹੋਰ ਧਿਆਨ ਰੱਖਣਾ, ਮਹਾਰਾਜ ਦੇ ਕੋਲ ਕੋਈ ਨਾ ਜਾਵੇ, ਇਸ ਗੱਲ ਦਾ ਪੱਕਾ ਧਿਆਨ ਰੱਖੋ। ਮਹਾਰਾਜ ਨੂੰ ਮਿਲੇ ਕੋਈ ਨਾ ਸਿੱਖ ਜਾ ਕੇ, ਜੇ ਕੋਈ ਮਿਲਣ ਜਾਂਦਾ ਉਹਨੂੰ ਭਜਾ ਦਿਓ ਡਰਾ ਕੇ ਉੱਥੋਂ ਵੀ ਭੱਜ ਜਾ ਦੌੜ ਜਾ ਇੱਥੋਂ, ਤੂੰ ਮਹਾਰਾਜ ਨੂੰ ਮਿਲ ਨਹੀਂ ਸਕਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਕਿਸੇ ਨੂੰ ਵੀ ਮਿਲਣ ਨਾ ਦਿਓ, ਬਿਲਕੁਲ ਬੰਦ ਕਰ ਦਿਓ। ਖਾਣ ਪਾਣ ਨਾ ਪਹੁੰਚਣ ਦੀ ਜਾਏ ਅਤੇ ਸਤਿਗੁਰਾਂ ਦੇ ਕੋਲ ਪ੍ਰਸ਼ਾਦਾ ਭੋਜਨ ਵੀ ਨਾ ਜਾਣ ਦਿਓ। ਕਾਜੀ ਦੇ ਹੁਕਮ ਮੁਤਾਬਕ ਔਰੰਗਜ਼ੇਬ ਕਹਿ ਰਿਹਾ, ਅੱਜ ਤੋਂ ਬਾਅਦ ਜੇਲ੍ਹ ਵਿੱਚ ਮਹਾਰਾਜ ਨੂੰ ਪ੍ਰਸ਼ਾਦਾ ਨਹੀਂ ਪਹੁੰਚਣਾ ਚਾਹੀਦਾ, ਅੱਜ ਤੋਂ ਬਾਅਦ ਜੇਲ੍ਹ ਦੇ ਵਿੱਚ ਮਹਾਰਾਜ ਨੂੰ ਪਾਣੀ ਨਹੀਂ ਪਹੁੰਚਣਾ ਚਾਹੀਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਾਣੀ ਪੀਣਾ ਬੰਦ ਕਰ ਦਿਓ, ਪ੍ਰਸ਼ਾਦਾ ਉਹਨਾਂ ਦਾ ਛਕਣਾ ਬੰਦ ਕਰ ਦਿਓ, ਐਸੀ ਤਕੜਾਈ ਰੱਖਣਾ ਕਰੋ। ਤ੍ਰਾਸ ਅਧਿਕ ਤਹਿੰਤ ਕੀ ਜਾਏ, ਸਤਿਗੁਰਾਂ ਨੂੰ ਵੱਧ ਤੋਂ ਵੱਧ ਡਰ ਦਿਓ, ਜਿੰਨਾ ਡਰਾ ਸਕਦੇ ਹੋ ਨਾ, ਦਿਨੇ ਰਾਤ ਡਰਾ ਡਰਾ ਕੇ ਇਹਨਾਂ ਨੂੰ ਕਮਜ਼ੋਰ ਕਰ ਦਿਓ, ਤਾਂ ਕਿ ਇਸਲਾਮ ਨੂੰ ਮੰਨ ਲੈਣ। ਅੱਜ ਤੋਂ ਬਾਅਦ ਪਾਣੀ ਨਹੀਂ ਪੀਣਗੇ, ਪ੍ਰਸ਼ਾਦਾ ਨਹੀਂ ਛਕਣਗੇ, ਭੁੱਖੇ ਅਤੇ ਪਿਆਸੇ ਰੱਖੋ, ਨਾਲੇ ਡਰਾਉਣਾ ਕਰੋ, ਇਹ ਡਰ ਕੇ ਆਪੇ ਮੰਨ ਜਾਣਗੇ। ਤੁਰਕੇਸ਼ਰ ਮੂਰਖ ਮਹਾ, ਕਹਿੰਦੇ ਵੀ ਇਹ ਜਿਹੜਾ ਔਰੰਗਜ਼ੇਬ ਬਾਦਸ਼ਾਹ ਬੜਾ ਵੱਡਾ ਮੂਰਖ ਹੈ ਭਾਈ, ਆਪਣੇ ਰਾਜ ਦੀਆਂ ਜੜ੍ਹਾਂ ਪੱਟਣ ਵਾਸਤੇ, ਆਪਣੇ ਧਰਮ ਨੂੰ ਦੁੱਖ ਵਿੱਚ ਪਾਉਣ ਵਾਸਤੇ ਇਹ ਐਸਾ ਵੱਡਾ ਪਾਪ ਕਰਦਾ ਪਿਆ। ਇਹ ਮੂਰਖ ਬਾਦਸ਼ਾਹ ਹੈ, ਆਪਣਾ ਰਾਜ ਅਤੇ ਆਪਣੀ ਕੁਲ ਦਾ ਰਾਜ ਗਵਾਉਣਾ ਚਾਹੁੰਦਾ, ਐਸੇ ਮੂਰਖ ਬਾਦਸ਼ਾਹ ਨੇ ਮੂਰਖ ਫਰਮਾਨ ਕੀਤੇ ਹਨ। ਆਪਣੇ ਚਾਕਰਾਂ ਸਨ ਕਹਾ, ਆਪਣੇ ਚਾਕਰਾਂ ਦੇ ਨਾਲ ਨੌਕਰਾਂ ਦੇ ਨਾਲ ਇਹ ਗੱਲ ਕਹੀ ਹੈ ਕਿ ਤੁਸੀਂ ਗੁਰੂ ਨੂੰ ਛੱਡਣਾ ਨਹੀਂ ਹੈ। ਸੁਣ ਕਰ ਡਰ ਧਰ ਉਰ ਭਾਰੀ, ਸੁਣ ਕੇ ਜਿਹੜੇ ਉਹ ਸਿਪਾਹੀ ਸਨ ਕੈਦਖਾਨੇ 'ਤੇ ਡਰ ਗਿਆ ਵਿਚਾਰੇ, ਵੀ ਬਾਦਸ਼ਾਹ ਕੋਲੋਂ ਅੱਜ ਸ਼ਿਕਾਇਤ ਆਈ ਹੈ ਜੇ ਦੁਬਾਰਾ ਆ ਗਈ ਤਾਂ ਸਾਨੂੰ ਛੱਡੇਗਾ ਨਹੀਂ। ਸਿਪਾਹੀਆਂ ਦੇ ਮਨ ਵਿੱਚ ਬਹੁਤ ਜ਼ਿਆਦਾ ਡਰ ਆਇਆ ਹੈ। ਕਰ ਸਲਾਮ ਕੋ ਸ਼ਾਹੋ ਅਗਾਰੀ, ਉਸ ਵੇਲੇ ਸਿਪਾਹੀਆਂ ਨੇ ਸਲਾਮ ਕੀਤੀ, ਨਮਸਕਾਰ ਕੀਤੀ ਹੈ, ਉਸ ਨੂੰ ਸਿਰ ਝੁਕਾਇਆ ਅਤੇ ਫਿਰ ਹੁਕਮ ਲੈ ਕੇ ਕਿ ਸਾਨੂੰ ਹੁਣ ਆਗਿਆ ਦਿਓ, ਸਾਨੂੰ ਹੁਣ ਜਾਣ ਦਿਓ, ਗਾਂਹ ਤੋਂ ਅਸੀਂ ਹੋਰ ਵੀ ਤਕੜਾਈ ਰੱਖਾਂਗੇ। ਇਸ ਤਰ੍ਹਾਂ ਕਹਿ ਕੇ ਉਹ ਜਿਹੜੇ ਸਿਪਾਹੀ ਨੇ ਉਹ ਚੱਲੇ ਹਨ। ਸ਼੍ਰੀ ਗੁਰ ਕੇ ਢਿੱਗ ਚੱਲ ਕਰਿਆ, ਜਿੱਥੇ ਸਤਿਗੁਰੂ ਸਨ ਨਾ ਕੈਦ ਖਾਨੇ ਵਿੱਚ, ਉਸ ਜਗ੍ਹਾ 'ਤੇ ਚੱਲ ਕੇ ਪਹੁੰਚ ਗਏ। ਗੁਰੂ ਪਾਤਸ਼ਾਹ ਜਿਸ ਕੈਦ ਵਿੱਚ ਬੈਠੇ, ਕਹਿਣ ਲੱਗੇ ਇਹ ਸਾਰੇ ਸਿਪਾਹੀ ਉੱਥੇ ਪਹੁੰਚੇ ਹਨ। ਬੈਠੇ ਜਹਾਂ ਆਨੰਦ ਉਪਾਏ, ਸਤਿਗੁਰੂ ਪਾਤਸ਼ਾਹ ਬੜੇ ਆਨੰਦ ਦੇ ਨਾਲ, ਬੜੀ ਮੌਜ ਦੇ ਨਾਲ ਆਪਣੀ ਜਗ੍ਹਾ 'ਤੇ ਬੈਠੇ ਹੋਏ, ਚੌਂਕੜਾ ਲਾ ਕੇ ਨੇਤਰ ਬੰਦ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬੜੀ ਮੌਜ ਵਿੱਚ ਬੈਠੇ ਹੋਏ ਹਨ। ਇੱਕ ਰਸ ਹਰਖ ਸੋਗ ਬਿਨ ਸਦਾ, ਸਤਿਗੁਰਾਂ ਦੀ ਸਬਾਧੀ ਬਿਰਤੀ ਧਿਆਨ ਇੱਕ ਰਸ ਹੈ, ਬਰਾਬਰ ਹੈ, ਨਾ ਕੋਈ ਖੁਸ਼ੀ, ਨਾ ਕੋਈ ਗਮੀ, ਨਾ ਕੋਈ ਦੁੱਖ, ਨਾ ਕੋਈ ਸੁੱਖ, ਕਿਉਂਕਿ ਉਹਨਾਂ ਦੇ ਆਪਣੇ ਬਚਨ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁੱਖ ਸੁਨੇਹ ਹਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨ, ਇਹ ਉਹਨਾਂ ਦੇ ਆਪਣੇ ਮੁਖਾਰ ਬਿੰਦ ਦੇ ਬਚਨ। ਸਤਿਗੁਰਾਂ ਨੂੰ ਭਾਵੇਂ ਇਹਨਾਂ ਨੇ ਪਾਣੀ ਬੰਦ ਕਰ ਦਿੱਤਾ, ਪ੍ਰਸ਼ਾਦਾ ਬੰਦ ਕਰ ਦਿੱਤਾ ਹੈ, ਪਰ ਮਹਾਰਾਜ ਜੀ ਆਪਣੀ ਮੌਜ ਵਿੱਚ ਬੜੇ ਆਨੰਦ ਵਿੱਚ ਬੈਠੇ ਹੋਏ, ਉਹਨਾਂ ਨੂੰ ਕੋਈ ਦੁੱਖ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਸੰਕਟ ਨਹੀਂ ਹੈ। ਬ੍ਰਹਮ ਸਮਾਧ ਲੱਗੀ ਜਦ ਕਦਾ, ਸਤਿਗੁਰਾਂ ਦੀ ਸਮਾਧੀ ਬ੍ਰਹਮ ਦੇ ਵਿੱਚ, ਪਰਮੇਸ਼ਰ ਦੇ ਵਿੱਚ। ਬ੍ਰਹਮ ਕੌਣ ਹੈ? ਪਰਮੇਸ਼ਰ। ਪਰਮੇਸ਼ਰ ਦੇ ਵਿੱਚ ਸਮਾਧੀ ਲੱਗੀ ਹੋਈ, ਉਹਦੇ ਵਿੱਚ ਲੀਨ ਹੋਏ ਸਤਿਗੁਰੂ ਪਾਤਸ਼ਾਹ ਜੀ ਆਪਣੀ ਮੌਜ ਵਿੱਚ ਬੈਠੇ ਹੋਏ ਹਨ। ਜਮਾਂਦਾਰ ਦੋਨੋਂ ਕਰ ਜੋਰ, ਉਸ ਵੇਲੇ ਜਿਹੜੇ ਜਮਾਂਦਾਰ ਸਨ ਪਹਿਰੇਦਾਰ ਮਹਾਰਾਜ ਦੇ ਕੋਲ, ਉਹਨਾਂ ਨੇ ਫਿਰ ਉਸ ਵੇਲੇ ਹੱਥ ਜੋੜ ਕੇ ਵਾਰ ਵਾਰ ਵਰ ਚਰਨਾਂ ਨੇ ਹੋ, ਸਤਿਗੁਰੂ ਪਾਤਸ਼ਾਹ ਦੇ ਕੋਲ ਬੈਠ ਕੇ ਨਾ ਇਹਨਾਂ ਨੇ ਨਮਸਕਾਰ ਕੀਤੀ। ਜਿਹੜੇ ਜੇਲ੍ਹ ਦੇ ਰਾਖੇ ਸਨ ਨਾ ਕੈਦਖਾਨੇ ਦੇ, ਜਿਹੜੇ ਵੱਡੇ ਕੋਤਵਾਲ ਸਨ ਮੁੱਖ ਉੱਥੋਂ ਦੇ ਪ੍ਰਬੰਧਕ, ਉਹਨਾਂ ਨੇ ਜਾਣ ਲਿਆ ਮਨ ਵਿੱਚ ਵੀ ਮਹਾਰਾਜ ਨੂੰ ਜਾਣ ਤੋਂ ਰੋਕ ਤਾਂ ਕੋਈ ਸਕਦਾ ਨਹੀਂ, ਅਤੇ ਮਹਾਰਾਜ ਨੇ ਚਲੇ ਵੀ ਜਾਣਾ, ਜੇ ਚਲੇ ਗਏ ਤਾਂ ਬਾਦਸ਼ਾਹ ਨੇ ਸਾਨੂੰ ਕੋਈ ਨਹੀਂ ਛੱਡਣਾ, ਹੁਣ ਕੀ ਕੀਤਾ ਜਾਵੇ? ਬਾਦਸ਼ਾਹ ਦੇ ਅੱਗੇ ਫਰਿਆਦ ਨਹੀਂ ਕਰ ਸਕਦੇ, ਪਰ ਗੁਰੂ ਦੇ ਅੱਗੇ ਤਾਂ ਕਰ ਸਕਦੇ ਹਨ। ਇਹਨਾਂ ਕੋਤਵਾਲ ਨੇ ਨਾ ਸਤਿਗੁਰਾਂ ਦੇ ਕੋਲ ਬੈਠ ਗਏ, ਹੱਥ ਜੋੜ ਕੇ, ਚਰਨਾਂ ਨੂੰ ਹੱਥ ਲਾ ਕੇ ਮੱਥਾ ਟੇਕਿਆ ਅਤੇ ਮਹਾਰਾਜ ਨੂੰ ਕਹਿਣ ਲੱਗੇ ਹਨ, ਬਿਨਾਂ ਕੀਨ ਨਿਜ ਤਰਾਸ ਬਤਾਏ, ਇਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਮਹਾਰਾਜ ਵੀ ਸਾਡੀ ਇੱਕ ਬੇਨਤੀ, ਇੱਕ ਤਰਲਾ ਹੈ। ਮਹਾਰਾਜ ਕਹਿੰਦੇ ਕੀ ਹੈ ਤਰਲਾ ਭਾਈ? ਕਹਿਣ ਲੱਗੇ ਮਹਾਰਾਜ ਤਰਲਾ ਇਹ ਹੈ ਵੀ ਸਾਨੂੰ ਬਾਦਸ਼ਾਹ ਨੇ ਜਿਉਂਦਾ ਨਹੀਂ ਛੱਡਣਾ, ਤੁਸੀਂ ਜਾਂਦੇ ਹੋ ਬਾਹਰ ਜਮਣਾ 'ਤੇ ਇਸ਼ਨਾਨ ਕਰਨ, ਤੁਹਾਡੀ ਮੌਜ ਤੁਹਾਨੂੰ ਅਸੀਂ ਰੋਕ ਨਹੀਂ ਸਕਦੇ, ਪਰ ਜੇ ਤੁਸੀਂ ਚਲੇ ਗਏ ਤਾਂ ਹੁਣ ਬਾਦਸ਼ਾਹ ਨੂੰ ਪਤਾ ਲੱਗ ਗਿਆ ਤਾਂ ਸਾਨੂੰ ਉਹਨੇ ਕਤਲ ਕਰ ਦੇਣਾ,
महाराज असी तो बड़े डरे हुए हाँ हमको अबैशाहो बुलवायो इस करके सानू हुण बादशाह ने बुलाया सी सारी गल दसी भी असी क्यों गए कहिंदे जी औरंगजेब ने साडी पेछी पाई है सानू बुलाया असी ओदे सदे ते गए हाँ कहे सुजमना जल में जाए सानू आख्या औरंगजेब ने भी गुरु तेग बहादुर पातशाह जी जमुना ते जांदे इशनान करन वास्ते ये किसे ने तुहाडी चुगली बादशाह दे कोल आई है जाम जाम नहीं रहे अनाए ते सतगुरु पातशाह महाराज जी अमृत वेले 3 बजे जांदे ने ਅਤੇ ਇਸ਼ਨਾਨ ਉਸ ਵੇਲੇ ਕਰਦੇ ਹਨ ਸੰਗ ਨਹੀਂ ਨਰ ਏਕਲ ਫਿਰੈ ਤੇ ਸਤਿਗੁਰਾਂ ਦੇ ਨਾਲ ਬੰਦਾ ਕੋਈ ਨਹੀਂ ਹੈ ਇਕੱਲੇ ਮਹਾਰਾਜ ਹੁੰਦੇ ਨੇ ਇਸ਼ਨਾਨ ਕਰਦੇ ਆਪਣੀ ਮੌਜ ਦੇ ਨਾਲ ਇਹ ਸਾਰੀਆਂ ਗੱਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਓ ਕਿਸੇ ਨੇ ਔਰੰਗਜ਼ੇਬ ਨੂੰ ਦੱਸੀਆਂ ਨੇ ਇਹ ਜਿਹੜੇ ਕੋਤਵਾਲ ਨੇ ਨਾ ਪ੍ਰਬੰਧਕ ਇੱਥੋਂ ਦੇ ਜੇਲ੍ਹ ਦੇ ਕੈਦਖਾਨੇ ਦੇ ਇਹ ਸਤਿਗੁਰਾਂ ਨੂੰ ਬੇਨਤੀ ਕਰਦੇ ਹਨ ਜਾਂ ਤੇ ਹਮਕੋ ਤਾੜਨ ਕਰੇ ਇਸ ਕਰਕੇ ਬਾਦਸ਼ਾਹ ਸਾਨੂੰ ਬੜੀ ਤਾੜਨਾ ਦਿੰਦਾ ਸਾਨੂੰ ਬੁਲਾ ਬੁਲਾ ਕੇ ਘੂਰਦਾ ਸਾਨੂੰ ਕਈ ਤਰ੍ਹਾਂ ਦੇ ਡਰ ਦਿੱਤੇ ਜਾਂਦੇ ਵੀ ਜੇ ਤੁਸੀਂ ਗੁਰੂ 'ਤੇ ਨਿਗਰਾਨੀ ਨਾ ਰੱਖੀ ਤਾਂ ਤੁਹਾਨੂੰ ਮੈਂ ਕਤਲ ਕਰ ਦਿਆਂਗਾ ਇਸ ਤਰ੍ਹਾਂ ਦੇ ਸਾਨੂੰ ਡਰ ਦਿੰਦੇ ਹਨ ਹਮ ਤੋਂ ਦੀਨ ਆਪ ਕੇ ਆਗੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀਓ ਅਸੀਂ ਤਾਂ ਆਪ ਜੀ ਦੇ ਅੱਗੇ ਗਰੀਬ ਹਾਂ ਅਸੀਂ ਕੀ ਕਰ ਸਕਦੇ ਅਸੀਂ ਤਾਂ ਬਾਦਸ਼ਾਹ ਦਾ ਹੁਕਮ ਵਜਾਉਣਾ ਜੇ ਹੁਕਮ ਨਹੀਂ ਮੰਨਦੇ ਤਾਂ ਬਾਦਸ਼ਾਹ ਮਾਰਦਾ ਜੇ ਤੁਹਾਡੇ ਵੱਲੋਂ ਕੋਈ ਗਲਤੀ ਕਰਦੇ ਆ ਤਾਂ ਇੱਧਰੋਂ ਵੀ ਤੁਸੀਂ ਨਾਰਾਜ਼ ਹੁੰਦੇ ਹੋ ਮਹਾਰਾਜ ਅਸੀਂ ਗਰੀਬ ਬੰਦੇ ਅਸੀਂ ਤਾਂ ਨੌਕਰ ਹਾਂ ਅਸੀਂ ਕਿੱਧਰ ਜਾਈਏ ਬਾਦਸ਼ਾਹ ਨੇ ਤਾਂ ਸਾਡੀ ਫਰਿਆਦ ਸੁਣਨੀ ਨਹੀਂ ਹੈ ਪਰ ਤੁਸੀਂ ਤਾਂ ਸਾਡੀ ਫਰਿਆਦ ਸੁਣ ਸਕਦੇ ਹੋ ਇਸ ਕਰਕੇ ਅਸੀਂ ਤੁਹਾਡੀ ਸ਼ਰਨ ਵਿੱਚ ਬੇਨਤੀ ਕਰਦੇ ਹਾਂ ਮਹਾਰਾਜ ਨਾ ਜਾਇਆ ਕਰੋ ਆਪ ਜੀ ਇਸ਼ਨਾਨ ਕਰਨ ਵਾਸਤੇ ਨਹੀਂ ਤਾਂ ਬਾਦਸ਼ਾਹ ਨੇ ਸਾਨੂੰ ਕਤਲ ਕਰ ਦੇਣਾ ਹੈ ਕੇਸ਼ਰ ਕੇ ਚੱਕ ਕਰਨ ਲੱਗੇ ਮਹਾਰਾਜ ਤੁਹਾਨੂੰ ਅਸੀਂ ਕੁਝ ਕਹਿ ਨਹੀਂ ਸਕਦੇ ਅਤੇ ਔਰੰਗਜ਼ੇਬ ਨੂੰ ਕਹਿਣ ਦੀ ਸਾਡੇ ਕੋਲ ਤਾਕਤ ਨਹੀਂ ਹੈ ਕਿਉਂਕਿ ਅਸੀਂ ਉਹਦੇ ਨੌਕਰ ਹਾਂ ਰੋਕੇ ਰੁਕੋ ਹੋ ਨਾ ਕਿਸ ਤੇ ਆ ਅਤੇ ਸਾਨੂੰ ਪਤਾ ਵੀ ਜੇ ਅਸੀਂ ਤੁਹਾਨੂੰ ਰੋਕਿਆ ਤਾਂ ਤੁਸੀਂ ਰੁਕਣਾ ਕੋਈ ਨਹੀਂ ਹੈ ਸਾਡੇ ਰੋਕਿਆ ਤਾਂ ਤੁਸੀਂ ਰੁਕਣਾ ਨਹੀਂ ਕਿਉਂਕਿ ਸਾਡੇ ਕੋਲ ਇੰਨੀ ਤਾਕਤ ਹੀ ਨਹੀਂ ਵੀ ਤੁਹਾਨੂੰ ਰੋਕ ਸਕੀਏ ਅਸੀਂ ਤੁਹਾਨੂੰ ਰੋਕ ਨਹੀਂ ਸਕਦੇ ਰੋਕਿਆ ਤਾਂ ਸਰੀਰ ਨੂੰ ਜਾਏਗਾ ਤੁਸੀਂ ਉਹ ਤਾਕਤ ਵਾਲੇ ਤੁਸੀਂ ਉਹ ਸ਼ਕਤੀ ਵਾਲੇ ਤੁਸੀਂ ਉਹ ਕਰਾਮਾਤ ਵਾਲੇ ਤੁਹਾਨੂੰ ਰੋਕਿਆ ਤੁਸੀਂ ਰੁਕਣਾ ਨਹੀਂ ਤੁਸੀਂ ਰੁਕਣਾ ਨਹੀਂ ਅਤੇ ਔਰੰਗਜ਼ੇਬ ਨੇ ਸਾਨੂੰ ਛੱਡਣਾ ਨਹੀਂ ਇਸ ਕਰਕੇ ਮਹਾਰਾਜ ਅਸੀਂ ਗਰੀਬ ਬੰਦੇ ਫਸ ਗਏ ਹਾਂ ਸੱਚੈ ਕਰੋ ਕਹੋ ਬਰਸ਼ਰਾ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀਓ ਹਮ ਪਰ ਕਰੋ ਸਾਡੇ 'ਤੇ ਇਸ ਤਰ੍ਹਾਂ ਦੀ ਕਿਰਪਾ ਕਰੋ ਸੱਚੈ ਕਰੋ ਕਹੋ ਬਰਸ਼ਰਾਪ ਮਹਾਰਾਜ ਜੇ ਤੁਸੀਂ ਸ਼ਰਾਪ ਦਿੰਦੇ ਹੋ ਨਾ ਉਹ ਵੀ ਤੁਹਾਡਾ ਪੂਰਾ ਹੁੰਦਾ ਜੇ ਤੁਸੀਂ ਵਰ ਦਿੰਦੇ ਹੋ ਉਹ ਵੀ ਤੁਹਾਡਾ ਪੂਰਾ ਹੁੰਦਾ ਜੇ ਅਸੀਂ ਸਖਤੀ ਕਰਾਂਗੇ ਤਾਂ ਤੁਸੀਂ ਸਾਨੂੰ ਸ਼ਰਾਪ ਦੇ ਦਿਓਗੇ ਅਤੇ ਅਸੀਂ ਸ਼ਰਾਪ ਤੋਂ ਡਰਦੇ ਹਾਂ ਜੇ ਅਸੀਂ ਸਖਤੀ ਨਹੀਂ ਕਰਦੇ ਤਾਂ ਔਰੰਗਜ਼ੇਬ ਸਾਨੂੰ ਘੂਰਦਾ ਮਹਾਰਾਜ ਬੜੀ ਵੱਡੀ ਬਿਪਤਾ ਗੱਲ ਵਿੱਚ ਪੈ ਗਈ ਹੈ ਹਮ ਪਰ ਕਿਰਪਾ ਕਰੋ ਨਿਤ ਐਸੇ ਇਸ ਕਰਕੇ ਮਹਾਰਾਜ ਸਾਡੇ 'ਤੇ ਐਸੀ ਵੱਡੀ ਕਿਰਪਾ ਕਰਨੀ ਕਰੋ ਕੇਸ਼ਰ 'ਤੇ ਤਰਾਸ ਨਾ ਜੈਸੇ ਜਿਸ ਤਰ੍ਹਾਂ ਸਾਨੂੰ ਔਰੰਗਜ਼ੇਬ ਤੋਂ ਡਰ ਨਾ ਰਹੇ ਮਹਾਰਾਜ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਜਾਓ ਜਾਂ ਨਾ ਜਾਓ ਉਹ ਤਾਂ ਤੁਹਾਡੀ ਮਰਜ਼ੀ ਹੈ ਪਰ ਮਹਾਰਾਜ ਕਿਰਪਾ ਇਹ ਕਰੋ ਵੀ ਸਾਨੂੰ ਔਰੰਗਜ਼ੇਬ ਦੇ ਵੱਲੋਂ ਡਰ ਕੋਈ ਨਾ ਮਿਲੇ ਸਾਨੂੰ ਉਹ ਨਾ ਘੂਰੇ ਸਾਨੂੰ ਉਹ ਨਾ ਸਾਡੀ ਜਿਹੜੀ ਹੈ ਉਹ ਸਾਨੂੰ ਤਾੜਨਾ ਨਾ ਕਰੇ ਔਰੰਗਜ਼ੇਬ ਵੱਲੋਂ ਸਾਨੂੰ ਸਜ਼ਾ ਕੋਈ ਨਾ ਮਿਲੇ ਮਹਾਰਾਜ ਐਸੀ ਕਿਰਪਾ ਸਾਡੇ 'ਤੇ ਬਣਾ ਕੇ ਸਤਿਗੁਰ ਧੀਰਜ ਧਰਵਾਈ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸੁਣ ਕੇ ਨਾ ਬਚਨੇ ਕੈਦਖਾਨੇ ਵਾਲਿਆਂ ਨੇ ਜਿਹੜੇ ਕੈਦੀਆਂ ਨੂੰ ਕਰਕੇ ਬੈਠੇ ਔਰੰਗਜ਼ੇਬ ਦੇ ਸਿਪਾਹੀ ਕੋਤਵਾਲ ਇੱਥੋਂ ਦੇ ਨਿਗਰਾਨ ਜਿਹੜੇ ਨੇ ਮਹਾਰਾਜ ਉਹਨਾਂ ਨੂੰ ਫਿਰ ਕਹਿਣ ਲੱਗੇ ਕਹਿੰਦੇ ਨਹੀਂ ਭਾਈ ਧੀਰਜ ਰੱਖੋ ਹੌਸਲਾ ਰੱਖੋ ਕੁਝ ਨਹੀਂ ਹੋਵੇਗਾ ਪਾਤਸ਼ਾਹ ਆਖਦੇ ਹਨ ਨਹੀਂ ਤਰਾਸ ਕੀਜੈ ਚਿਤ ਰਾਈ ਤੇ ਤੁਸੀਂ ਡਰ ਨਾ ਮੰਨੋ ਤੁਹਾਨੂੰ ਕੁਝ ਨਹੀਂ ਹੋਵੇਗਾ ਇਹ ਸਾਡਾ ਬਚਨ ਹੈ ਬਾਦਸ਼ਾਹ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕੇਗਾ ਜੇ ਚਿਤ ਰਾਈ ਰਾਈ ਜਿੰਨਾ ਥੋੜ੍ਹਾ ਜਿੰਨਾ ਵੀ ਤੁਸੀਂ ਬਾਦਸ਼ਾਹ ਦਾ ਡਰ ਨਾ ਮੰਨੋ ਮਨ ਦੇ ਵਿੱਚ ਉਹ ਕੁਝ ਨਹੀਂ ਤੁਹਾਨੂੰ ਕਹੇਗਾ ਇਹ ਅਸੀਂ ਤੁਹਾਨੂੰ ਕਹਿੰਦੇ ਹਾਂ ਪ੍ਰੇਮੀ ਜਾਣ ਤੋਂ ਇਹ ਕੋ ਕਹਿਓ ਅਸੀਂ ਤੁਹਾਨੂੰ ਪ੍ਰੇਮੀ ਜਾਣ ਕੇ ਤੁਸੀਂ ਸਾਡੇ ਅੱਗੇ ਆ ਕੇ ਕੀਤੀ ਬੇਨਤੀ ਵੀ ਮਹਾਰਾਜ ਸਾਹਿਬ ਜੀਓ ਵੀ ਤੁਸੀਂ ਨਾ ਜਾਓ ਸਾਨੂੰ ਬਾਦਸ਼ਾਹ ਘੂਰਦਾ ਤੁਹਾਡੀ ਫਰਿਆਦ ਅਸੀਂ ਲਈ ਹੈ ਸੁਣ ਤੁਹਾਨੂੰ ਪ੍ਰੇਮੀ ਜਾਣ ਕੇ ਅਸੀਂ ਇਹ ਗੱਲ ਕਹੀ ਹੈ ਤੁਸੀਂ ਡਰੋ ਨਾ ਤੁਹਾਨੂੰ ਕੁਝ ਨਹੀਂ ਹੋਏਗਾ ਸਾਰਾ ਗ੍ਰਹਿ ਆਪੇ ਹਮ ਲਹਿਓ ਅਸੀਂ ਇਹ ਜੇਲ੍ਹ ਵਿੱਚ ਆਪੇ ਹੀ ਆਏ ਹਾਂ ਸਾਨੂੰ ਲਿਆਂਦਾ ਥੋੜ੍ਹੀ ਹੈ ਕਿਸੇ ਨੇ ਜੇ ਅਸੀਂ ਜੇਲ੍ਹ ਵਿੱਚ ਨਾ ਆਉਣਾ ਹੁੰਦਾ ਸਾਨੂੰ ਕੌਣ ਫੜ ਸਕਦਾ ਸੀ ਉਹ ਤਾਂ ਅਸੀਂ ਗਰੀਬ ਭੇਡਾਂ ਚਾਰਨ ਵਾਲੇ ਬੱਕਰੀਆਂ ਚਾਰਨ ਵਾਲੇ ਨੂੰ ਆਪ ਭੇਜਿਆ ਵੀ ਜਾ ਕੇ ਦੱਸ ਅਸੀਂ ਆਗਰੇ ਤੋਂ ਆਪ ਇੱਥੇ ਦਿੱਲੀ ਵਿੱਚ ਚੱਲ ਕੇ ਆਏ ਹੁਣ ਵੀ ਜਮੁਨਾ ਤੋਂ ਇਸ਼ਨਾਨ ਕਰਕੇ ਆਪ ਹੀ ਜੇਲ੍ਹ ਵਿੱਚ ਆਏ ਹਾਂ ਅਸੀਂ ਆਪਣੀ ਮਰਜ਼ੀ ਨਾਲ ਜੇਲ੍ਹ ਵਿੱਚ ਬੰਦ ਕਰਵਾਇਆ ਸਾਨੂੰ ਬੰਦ ਕੋਈ ਕਰ ਨਹੀਂ ਸਕਦਾ ਹੈ ਨਾਹੇ ਤਾਂ ਚਲੇ ਜਾਤ ਕਿਸ ਦੇਸ਼ ਅਤੇ ਜੇ ਅਸੀਂ ਭੱਜਣਾ ਹੀ ਹੁੰਦਾ ਤਾਂ ਸਾਨੂੰ ਜਗ੍ਹਾ ਥੋੜ੍ਹੀ ਹੈ ਕਿਸੇ ਹੋਰ ਦੇਸ਼ ਵਿੱਚ ਚਲੇ ਜਾਂਦੇ ਕਿਸੇ ਹੋਰ ਥਾਂ 'ਤੇ ਜਾ ਕੇ ਰਹਿ ਪੈਂਦੇ ਜੇ ਅਸੀਂ ਨਾ ਆਉਣਾ ਹੁੰਦਾ ਨਾ
ਅਤੇ ਸਾਨੂੰ ਔਰੰਗਜ਼ੇਬ ਫੜ ਕੋਈ ਨਹੀਂ ਸੀ ਸਕਦਾ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿ ਰਹੇ, ਕਹਿੰਦੇ ਔਰੰਗਜ਼ੇਬ ਸਾਨੂੰ ਕੈਦ ਨਹੀਂ ਕਰ ਸਕਦਾ ਹੈ। ਜੇ ਪਾਵਤ ਨਹੀਂ ਅਸੀਂ ਅਤੇ ਬਾਦਸ਼ਾਹ ਭਾਵੇਂ ਜਿੰਨਾ ਮਰਜ਼ੀ ਲੱਭ ਲੈਂਦਾ, ਜੇ ਅਸੀਂ ਇੱਕ ਸਰੀਰ ਜੇਲ੍ਹ ਵਿੱਚ ਰੱਖ ਸਕਦੇ ਹਾਂ ਅਤੇ ਦੂਜਾ ਸਰੀਰ ਅਸੀਂ ਸਿੱਖ ਦੇ ਘਰ ਲਿਜਾ ਕੇ ਪ੍ਰਸ਼ਾਦਾ ਛਕ ਸਕਦੇ ਹਾਂ, ਜੇ ਅਸੀਂ ਇੰਨੀ ਤਾਕਤ ਰੱਖਦੇ ਹਾਂ ਅਤੇ ਫਿਰ ਔਰੰਗਜ਼ੇਬ ਸਾਨੂੰ ਲੱਭ ਵੀ ਨਹੀਂ ਸਕਦਾ। ਜੇ ਅਸੀਂ ਆਪਣੀ ਮਰਜ਼ੀ 'ਤੇ ਆ ਜਾਈਏ ਅਤੇ ਬਾਦਸ਼ਾਹ ਫਿਰ ਸਾਨੂੰ ਲੱਭ ਨਹੀਂ ਪਾਏਗਾ। ਅਵਨ ਚਾਕਰੀ ਮੈਂ ਸਾਵਧਾਨ। ਇਸ ਕਰਕੇ ਅਸੀਂ ਤੁਹਾਨੂੰ ਇਹ ਗੱਲ ਕਹਿੰਦੇ ਹਾਂ ਵੀ ਤੁਸੀਂ ਆਪਣੀ ਨੌਕਰੀ ਵਿੱਚ ਕੋਈ ਨਾ ਫਰਕ ਰੱਖੋ, ਕਿਉਂਕਿ ਬਾਦਸ਼ਾਹ ਤੁਹਾਨੂੰ ਤਨਖਾਹ ਦਿੰਦਾ ਹੈ, ਤੁਸੀਂ ਤਨਖਾਹ ਲੈਂਦੇ ਹੋ, ਹੱਕ ਹਲਾਲ ਦੀ ਨੌਕਰੀ ਕਰੋ। ਅਸੀਂ ਨਹੀਂ ਤੁਹਾਨੂੰ ਕਹਿੰਦੇ ਵੀ ਤੁਸੀਂ ਢਿੱਲਾ ਪਹਿਰਾ ਵਰਤਾ ਦਿਓ ਵੀ ਸੌਂ ਜਾਇਆ ਕਰੋ ਜਾਂ ਛੁੱਟੀ ਕਰਕੇ ਘਰ ਚਲੇ ਜਾਓ। ਨਹੀਂ, ਤੁਸੀਂ ਆਪਣੀ ਨੌਕਰੀ ਪੂਰੇ ਇਮਾਨ ਦੇ ਨਾਲ ਪੂਰੀ ਸਾਵਧਾਨੀ ਦੇ ਨਾਲ ਕਰਨਾ ਕਰੋ। ਰੋ ਠੰਡ ਉਹ ਆਯੁਧ ਪਾਣ, ਅਤੇ ਤੁਸੀਂ ਹੱਥ ਵਿੱਚ ਸ਼ਸਤਰ ਫੜ ਕੇ ਜਿਵੇਂ ਤੁਹਾਨੂੰ ਔਰੰਗਜ਼ੇਬ ਨੇ ਆਖਿਆ ਨਾ ਵੀ ਤੁਸੀਂ ਪੂਰੇ ਤਿਆਰ ਬਾਰ ਤਿਆਰ ਰਹਿਣਾ, ਉਸੇ ਤਰ੍ਹਾਂ ਹੱਥ ਵਿੱਚ ਸ਼ਸਤਰ ਫੜ ਕੇ ਤਿਆਰ ਹੋ ਕੇ ਇੱਥੇ ਪਹਿਰਾ ਦਿਆ ਕਰੋ। ਜਾਨੋ ਹੁਤੋ ਨਬੰਧੇ ਜਾਤ। ਇਸ ਕਰਕੇ ਜਾਨੋ ਹੁਤੋ, ਤੁਸੀਂ ਇਹ ਗੱਲ ਮਨ ਵਿੱਚ ਜਾਣ ਲਓ ਤੁਹਾਨੂੰ ਕਿ ਅਸੀਂ ਬੰਨੇ ਨਹੀਂ ਜਾਂਦੇ। ਇਹ ਗੁਰੂ ਪਾਤਸ਼ਾਹ ਨੇ ਸਮਝਾ ਦਿੱਤਾ ਉਹਨਾਂ ਸਿਪਾਹੀਆਂ ਨੂੰ ਵੀ ਇਹ ਗੱਲ ਮਨ ਵਿੱਚ ਸਮਝ ਲਓ, ਸਾਨੂੰ ਬੰਨ੍ਹ ਕੇ ਨਹੀਂ ਕੋਈ ਰੱਖ ਸਕਦਾ, ਨਾ ਅਸੀਂ ਕਿਸੇ ਦੇ ਬੰਨਿਆ ਬੰਨਣ ਵਿੱਚ ਆਉਂਦੇ ਹਾਂ, ਅਸੀਂ ਬੰਨ੍ਹਣਾ ਵਿੱਚ ਨਹੀਂ ਹਾਂ। ਇਸ ਗੱਲ ਨੂੰ ਤੁਸੀਂ ਜਾਣ ਲੈਣਾ ਕਰੋ। ਇਹ ਵਿਚਾਰ ਨਾ ਕੀਜੈ ਭਰਾ, ਅਤੇ ਇਹ ਵਿਚਾਰ ਆਪਣੇ ਮਨ ਵਿੱਚ ਕਰ ਲਓ, ਭਰਾਂ ਤੋਂ ਭਾਵ ਥੋੜ੍ਹਾ ਜਿੰਨਾ ਸਾਨੂੰ ਬੰਨਿਆ ਨਹੀਂ ਜਾ ਸਕਦਾ। ਜੇ ਤੁਸੀਂ ਆਖੋ ਨਾ ਵੀ ਔਰੰਗਜ਼ੇਬ ਨੇ ਸਾਨੂੰ ਇੱਥੇ ਬੰਨ੍ਹ ਲਿਆ ਅਤੇ ਅਸੀਂ ਤਾਂ ਬੈਠੇ ਹਾਂ, ਨਹੀਂ, ਸਾਨੂੰ ਵਧਾ ਨਹੀਂ ਜਾ ਸਕਦਾ ਕਿਸੇ ਦੇ ਕੋਲੋਂ। ਇਹ ਤਾਂ ਹਮਾਰੋ ਕਹੋ ਨਾ ਕਹੋ, ਪਰ ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਦੱਸੀਆਂ ਨੇ ਇਹ ਗੱਲਾਂ ਬਾਹਰ ਜਾ ਕੇ ਨਹੀਂ ਦੱਸਣੀਆਂ। ਇਹ ਵੀ ਮਹਾਰਾਜ ਨੇ ਰੋਕ ਦਿੱਤਾ ਵੀ ਅਸੀਂ ਤੁਹਾਨੂੰ ਕਿਹਾ ਨਾ ਵੀ ਅਸੀਂ ਮੌਜ ਨਾਲ ਆਏ ਹਾਂ, ਇਹ ਵੀ ਤੁਹਾਨੂੰ ਅਸੀਂ ਕਿਹਾ ਵੀ ਸਾਨੂੰ ਕੋਈ ਰੋਕ ਨਹੀਂ ਸਕਦਾ, ਪਰ ਇਹ ਵੀ ਗੱਲ ਅਸੀਂ ਕਹਿੰਦੇ ਹਾਂ ਇਹ ਗੱਲਾਂ ਬਾਹਰ ਨਹੀਂ ਜਾ ਕੇ ਕਰਨੀਆਂ, ਕਿਸੇ ਤਰ੍ਹਾਂ ਦਾ ਕੋਈ ਭੇਦ ਨਹੀਂ ਦੇਣਾ ਹੈ। ਰਹੋ ਸੁਚੇਤ ਬੈਠ ਕਰ ਪਾਓ, ਇੱਥੇ ਸਾਵਧਾਨ ਰਹੋ। ਨੌਕਰੀ ਵਿੱਚ ਤੁਹਾਡੀ ਵਿੱਚ ਕੋਈ ਘਾਟ ਨਹੀਂ ਹੋਣੀ ਚਾਹੀਦੀ, ਨੌਕਰੀ ਵਿੱਚ ਬੇਈਮਾਨੀ ਨਹੀਂ ਹੋਣੀ ਚਾਹੀਦੀ, ਨੌਕਰੀ ਪੂਰੀ ਮੁਸ਼ਤੈਦੀ ਦੇ ਨਾਲ ਸਾਵਧਾਨੀ ਦੇ ਨਾਲ ਕਰੋ, ਇਹ ਸਾਡੀ ਗੱਲ ਮੰਨਣਾ ਕਰੋ। ਇਹ ਸੁਣ ਜਮਾਦਾਰ ਹਰ ਖਾਇਓ, ਇਸ ਤਰ੍ਹਾਂ ਸੁਣ ਕੇ ਉਹ ਜਿਹੜੇ ਜਮਾਦਾਰ ਸਨ ਨਾ, ਪਹਿਰੇਦਾਰ ਕੈਦਖਾਨੇ ਦੇ, ਕੋਤਵਾਲ ਜਿਹੜੇ ਉੱਥੋਂ ਦੇ ਥਾਣੇਦਾਰ ਵਗੈਰਾ ਜੋ ਵੀ ਪ੍ਰਬੰਧਕ ਸਨ, ਮਹਾਰਾਜ ਦਾ ਬਚਨ ਸੁਣ ਕੇ ਖੁਸ਼ ਹੋ ਗਏ ਵੀ ਚਲੋ ਸਤਿਗੁਰਾਂ ਨੇ ਸਾਨੂੰ ਇਹ ਗੱਲ ਕਹਿ ਦਿੱਤੀ ਹੈ ਵੀ ਅਸੀਂ ਕਿਤੇ ਨਹੀਂ ਜਾਂਦੇ। ਹਾਂ, ਗੁਰਦਿਸ਼ ਤੇ ਸਭ ਤਰਾਸ ਗਵਾਏ, ਅਤੇ ਗੁਰੂ ਦੇ ਵੱਲੋਂ ਇਹਨਾਂ ਦਾ ਡਰ ਖਤਮ ਹੋ ਗਿਆ, ਹੁਣ ਇਹਨਾਂ ਨੂੰ ਵਿਸ਼ਵਾਸ ਹੋ ਗਿਆ ਵੀ ਮਹਾਰਾਜ ਨੇ ਜੋ ਬਚਨ ਆਖਿਆ ਸਤਿਗੁਰੂ ਪਾਤਸ਼ਾਹ ਜੀ ਇਸ ਬਚਨ ਤੋਂ ਪਿੱਛੇ ਨਹੀਂ ਹਟਣਗੇ। ਗੁਰੂ ਪਾਤਸ਼ਾਹ ਵੱਲੋਂ ਇਹਨਾਂ ਦਾ ਡਰ ਬਿਲਕੁਲ ਖਤਮ ਹੋ ਗਿਆ, ਹੁਣ ਸਾਡੀ ਨੌਕਰੀ ਨੂੰ ਕੋਈ ਖਤਰਾ ਨਹੀਂ ਹੈ। ਓਸਠ ਅੰਦਰ ਰਹਿ ਉਦਾਰ, ਅਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪਣੀ ਮਰਜ਼ੀ ਦੇ ਨਾਲ ਜੇਲ੍ਹ ਦੇ ਵਿੱਚ, ਜੇਲ੍ਹ ਦੇ ਕੋਠੇ ਦੇ ਵਿੱਚ ਮਹਾਰਾਜ ਆਪਣੀ ਮੌਜ ਦੇ ਨਾਲ ਰਹਿੰਦੇ ਹਨ। ਕਰੈ ਅਸੰਜਤ ਵਹਿਰ ਕਿਵਾਰ, ਅਤੇ ਬਾਹਰੋਂ ਦਰਵਾਜ਼ੇ ਸਿਪਾਹੀਆਂ ਨੇ ਬੰਦ ਕੀਤੇ ਹੋਏ, ਹੁਣ ਔਰੰਗਜ਼ੇਬ ਦਾ ਵੀ ਹੁਕਮ ਮੰਨਣਾ ਹੈ, ਬਾਹਰੋਂ ਦਰਵਾਜ਼ੇ ਬੰਦ ਨੇ, ਅੰਦਰ ਮੌਜ ਨਾਲ ਸਤਿਗੁਰੂ ਬੈਠੇ ਹੋਏ ਨੇ, ਆਪਣੀ ਮੌਜ ਦੇ ਨਾਲ ਕੈਦ ਵਿੱਚ ਮਹਾਰਾਜ ਉਸ ਵੇਲੇ ਬੈਠੇ ਹੋਏ ਹਨ। ਤਾਰਾ ਮਾਰ ਕਰੈ ਤਕਰਾਈ, ਅਤੇ ਉਸ ਵੇਲੇ ਸਤਿਗੁਰੂ ਜੇਲ੍ਹ ਦੇ ਵਿੱਚ ਨੇ, ਇਹਨਾਂ ਨੇ ਤਾਲੇ ਲਾ ਕੇ ਦਰਵਾਜ਼ਾ ਬੰਦ ਕੀਤਾ ਜਿਸ ਜੇਲ੍ਹ ਵਿੱਚ ਮਹਾਰਾਜ ਨੇ ਨਾ ਕੈਦ ਵਿੱਚ, ਉਸ ਜੇਲ੍ਹ ਨੂੰ ਕੈਦ ਨੂੰ ਬਾਹਰੋਂ ਜੰਦਰਾ ਲਾ ਕੇ ਇਹਨਾਂ ਨੇ ਬੜੀ ਤਕੜਾਈ ਕੀਤੀ ਹੋਈ ਹੈ। ਸਿਪਾਹੀ ਰਹੇ ਸਦਾਈ, ਅਤੇ ਕਹਿੰਦੇ ਵੀ ਇਸ ਤਰ੍ਹਾਂ ਸਿਪਾਹੀ ਜਿਹੜੇ ਨੇ ਉਹ ਖੜ੍ਹੇ ਰਹਿੰਦੇ ਬੜੀ ਸਾਵਧਾਨਤਾ ਦੇ ਨਾਲ ਵੀ ਮਹਾਰਾਜ ਨੂੰ ਬਾਹਰ ਨਹੀਂ ਜਾਣ ਦੇਣਾ, ਬਾਹਰ ਨਹੀਂ ਨਿਕਲਣ ਦੇਣਾ। ਇਸ ਤਰ੍ਹਾਂ ਸਿਪਾਹੀ ਡਿਊਟੀ ਕਰਦਾ, ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੈਦ ਵਿੱਚ ਬੈਠੇ ਹੋਏ। ਸਤਿਗੁਰਾਂ ਦੇ ਮਹਾਨ ਸਿੱਖ ਭਾਈ ਮਤੀਦਾਸ ਦੀ ਸ਼ਹੀਦੀ ਕਿਵੇਂ ਹੁੰਦੀ ਹੈ, ਉਹਨਾਂ ਨੂੰ ਆਰੇ ਨਾਲ ਕਿਵੇਂ ਚੀਰਿਆ ਜਾਏਗਾ, ਇਹ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਸਮੇਂ ਦੀ ਸਮਾਪਤੀ, ਭੁੱਲਾਂ ਦੀ ਮੁਆਫ਼ੀ, ਲਿਖੈ ਕਤਹਿ ਨ ਛੂਟੀ ਹੈ, ਬਖਸ਼ਣਹਾਰ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ।